सुमत प्रकाशक श्री हर राय नमो कर जोरी नमो कर जोरी गुरु हर कृष्ण मनाए बहु तेग बहादुर परम कृपाला परम कृपाला श्री गुरु गोविंद सिंह विशाला गुरु तेग बहादुर परम कृपाला परम कृपाला श्री गुरु गोविंद सिंह विशाला तरों तरा पर पुनः पुनः सीसा पुनः पुनः सीसा बंद हूँ बार बार जगदीशा जिसमें अमृत ज्ञान है माणक भगत वैराग श्री गुरु ग्रंथ साहिब उदद बंदा करे अनुराग श्री गुरु शब्द कमाए जिन जीते पंच तिन संतन को बंदना सिर चरणन पर एक अंकारा सतगुरु तेह प्रसाद सच हो वाहे गुरु जी की फतेह विघ्न विनाशन सोए तन तन सच्चे पातशाह गरीब नवाज मेहरबान लोक परलोक के रक्षक महान सतगुरु गुरता गद्दी ते सुभाईमान प्रतख सतगुरु समर्थ सतगुरु दीन दयाल कृपाल अंतरजामी पूर्ण पार ब्रह्म परमेश्वर वाहेगुरु अकाल पुरख स्वरूप सच्चे पातशाह जी महाराज दासां गरीबां दा भला करन वाले बख्शिशां करन वाले समूह सुखां दे मालक सच्चे पातशाह मेहरबान सच्चे पातशाह जी महाराज चबर शतर तखत दे मालक समर्थ सतगुरु राजन के राजा महाराजन के महाराजा तन तन सतगुरु श्री गुरु ग्रंथ साहिब जी महाराज श्री गुरु ग्रंथ साहिब जी महाराज बहुत ही प्रेम विच आ के एक बार फिर गज के आखो जी तन तन श्री गुरु ग्रंथ साहिब जी महाराज तन तन श्री गुरु ग्रंथ साहिब जी महाराज सच्चे पातशाह महाराज जी की अमृतमयी सुख देने वाली हजूरी दे अंदर सुभायमान होके गुरु के रागियां पासों कीर्तनियां पासों आप जी ने अमृतमयी बाणी दे कीर्तन सरवण कीते आओ दास दी ते अपनी हाजरी हजूर सच्चे पातशाह जी दे चरणा विच लवाओ जी दोवें हाथ जोड़ के गज के फतेह बुलाओ जी वाहिगुरु जी का खालसा वाहिगुरु जी की फतेह श्री हरगोबिंदपुरे दी धरती ते महान रब्बी रहमतां दे मालक रब्बी बख्शिशां दे भंडार सच्चे पातशाह मीरी पीरी दे मालक सच्चे पातशाह धन धन सतगुरु श्री गुरु हरगोबिंद साहब जी जीवन का भला कर रहे हैं फौज चढ़ा के आया है अब्दुल खान जो कि जलंधर का सूबेदार है हुण उहदे वड्डे वड्डे सिपाही मर गए ने बेचारा बड़ा दुखी हो रहा है गुरु घर दे विच फिर बेनती करा सतसंग जी सतगुरु किसी के सिर पर भी हाथ रख के उन्होंने सूरमा बना दें जी गज के आखो वाहेगुरु वाहेगुरु सतगुरु जी की अपनी मौज है ये जिहड़ी जंग चल रही है जिहदी कथा आप जी सरवण कर रहे हो एहो एहो जे गुरसिख जाना वार के शहीदियां पा रहे हैं अपनी देही नू सफला कर रहे ने
अपने जन्म नूं सफला कर रहे ने, अपने शरीर नूं लेखे ला रहे ने, जिन्हां ने सारी उम्र वाहिगुरू जी दे भजन विच सफली कीती जी, हुण ओह जंग विच आए हुए हन ते जंग विच अपना जीवन सफला कर रहे हन। उहनां गुरू के सिखां विचों कल आप जी ने सरवण कीता, पहला भाई जट्टू जी शहीद हो गए सन जी, फिर हुण कल पट मथुरा साहब जी ओह शहीद होए, पर शहीद होण तो पहला ਉਹ ਫਿਰ ਜਿਹਨੂੰ ਮਾਰਨ ਵਾਸਤੇ ਗੁਰੂ ਸਾਹਿਬ ਨੇ ਡਿਊਟੀ ਲਾਈ ਉਹ ਡਿਊਟੀ ਪੂਰੀ ਕੀਤੀ ਜੀ। ਬੈਰਮ ਖਾਨ ਨੂੰ ਮਾਰਿਆ, ਬੈਰਮ ਖਾਨ ਬਾਰੇ ਕੱਲ੍ਹ ਆਪ ਜੀ ਨੇ ਸੁਣਿਆ, ਤਲਵਾਰ ਚਲਾਉਣ ਵਿੱਚ ਬੜਾ ਮਾਹਰ ਸੀਗਾ, ਦੂਰੋਂ ਆਏ ਤੀਰਾਂ ਨੂੰ ਤਲਵਾਰ ਨਾਲ ਕੱਟ ਸੁੱਟਦਾ ਸੀਗਾ ਜੀ। ਫੌਜ ਵਿੱਚ ਇੱਕ ਵਾਰੀ ਪੂਰਾ ਹੰਗਾਮਾ ਛਾ ਗਿਆ ਸੀ, ਗੁਰੂ ਸਾਹਿਬ ਨੇ ਡਿਊਟੀ ਲਾ ਕੇ ਮਥੁਰਾ ਭੱਟ ਜੀ ਨੂੰ ਭੇਜਿਆ ਸੀ। ਮਥੁਰਾ ਭੱਟ ਜੀ ਦੀ ਉਮਰ ਵੀ ਵਡੇਰੀ ਹੈ, ਪਰ ਬੜੀ ਸੂਰਮਤਾਈ ਦੇ ਨਾਲ ਉਹਨਾਂ ਜਾ ਕੇ ਜੰਗ ਕੀਤੀ, ਬੈਰਮ ਖਾਨ ਨਾਲ ਦੋ ਹੱਥ ਕੀਤੇ, ਬੈਰਮ ਖਾਨ ਨੂੰ ਲਲਕਾਰਿਆ ਚੇਚਾ ਜੀ, ਗੱਜ ਕੇ ਆਖੋ ਵਾਹਿਗੁਰੂ, ਚੇਚਾ ਲਲਕਾਰ ਕੇ ਕਹਿਣ ਲੱਗੇ ਵੀ ਅਜੇ ਤੈਨੂੰ ਸੂਰਮੇ ਦੇ ਹੱਥ ਨਹੀਂ ਲੱਗੇ ਤਾਂ ਤੂੰ ਬਹੁਤਾ ਨੱਚ ਰਿਹਾ। ਕਹਿਣ ਲੱਗੇ ਇੱਧਰ ਆ। ਬੈਰਮ ਖਾਨ ਕਹਿਣ ਲੱਗਾ ਬਜ਼ੁਰਗ ਬਾਬਾ ਜੀ ਚੱਲ ਜਾਓ, ਤੁਹਾਨੂੰ ਨਹੀਂ ਪਤਾ ਜੰਗ ਕੀ ਹੁੰਦੀ, ਤੁਹਾਨੂੰ ਹਥਿਆਰਾਂ ਦਾ ਕੀ ਪਤਾ। ਮਥੁਰਾ ਭੱਟ ਜੀ ਕਹਿਣ ਲੱਗੇ ਤੈਨੂੰ ਅਜੇ ਹੱਥ ਨਹੀਂ ਲੱਗੇ, ਤੈਨੂੰ ਕੀ ਪਤਾ, ਕਹਿਣ ਲੱਗੇ ਸੂਰਮੇ ਦਾ। ਆ ਸਾਹਮਣੇ ਗੱਲ ਕੀ, ਵਾਰ ਕੀਤਾ ਜੀ, ਘੋੜੇ ਤੋਂ ਉੱਤਰ ਗਿਆ ਜੀ। ਇੱਧਰੋਂ ਭੱਟ ਜੀ ਵੀ ਘੋੜੇ ਤੋਂ ਉੱਤਰ ਗਏ ਅਤੇ ਸੰਗਤ ਜੀ ਆਪ ਜੀ ਨੇ ਫਿਰ ਸਰਵਣ ਕੀਤਾ। ਭੱਟ ਜੀ ਨੇ ਬਾਹਾਂ ਦੇ ਵਿੱਚੋਂ ਆਪਣੇ ਹੱਥ ਬਾਹਰ ਨੂੰ ਕੱਢ ਕੇ ਧੌਣ ਉੱਤੇ ਹੱਥ ਪਾ ਕੇ ਉਹਨੂੰ ਚੰਗੀ ਤਰ੍ਹਾਂ ਨੱਪ ਸੁੱਟਿਆ ਜੀ। ਐਸਾ ਨੱਪਿਆ ਬਾਅਦ 'ਚ ਉੱਠਿਆ ਨਾ ਗਿਆ ਜੀ, ਉਹਦੀ ਤਲਵਾਰ ਵੀ ਛੁੱਟ ਗਈ, ਥੱਲੇ ਲੰਮੇ ਪਾਇਆ, ਲੱਕ ਦੇ ਮੁੱਧਾ ਕਰਕੇ ਲੱਕ 'ਤੇ ਗੋਡਾ ਰੱਖਿਆ, ਬੜੀ ਤੇਜ਼ੀ ਦੇ ਨਾਲ ਆਪਦੀ ਸ਼੍ਰੀ ਸਾਹਿਬ ਫੜੀ ਅਤੇ ਸ਼੍ਰੀ ਸਾਹਿਬ ਫੜ ਕੇ ਬੈਰਮ ਖਾਨ ਦੀ ਧੌਣ ਵੱਢ ਸੁੱਟੀ ਜੀ। ਗੱਜ ਕੇ ਆਖੋ ਵਾਹਿਗੁਰੂ, ਉਸ ਦੁਸ਼ਟ ਨੂੰ ਮਾਰ ਸੁੱਟਿਆ ਜੀ। ਗੱਜ ਕੇ ਆਖੋ ਵਾਹਿਗੁਰੂ, ਵਾਹਿਗੁਰੂ। ਇਹ ਗੁਰੂ ਕੇ ਸਿੱਖਾਂ ਵਿੱਚ ਬੜੀ ਬੜੀ ਬੇਰਮਤਾਈ ਦੇ ਕਿੱਸੇ ਹਨ। ਇਹ ਲੜੀਵਾਰ ਕਥਾ ਵਿੱਚ ਇਹੋ ਜਿਹੀਆਂ ਗੱਲਾਂ ਆ ਜਾਣ, ਬਚਨ ਆ ਜਾਣ ਅਤੇ ਸੁਣਨ ਦਾ ਮੌਕਾ ਮਿਲ ਜਾਂਦਾ, ਨਹੀਂ ਤਾਂ ਬਹੁਤ ਵਾਰ ਇਹੋ ਜਿਹਾ ਇਤਿਹਾਸ ਲੰਘ ਜਾਂਦਾ ਜੀ। ਹੁਣ ਸਾਨੂੰ ਪਤਾ ਹੀ ਨਹੀਂ ਸੀਗਾ ਜੀ, ਆਪ ਦੀ ਗੱਲ ਦੱਸਣਾ ਵੀ ਭੱਟ ਮਥੁਰਾ ਜੀ ਐਡੇ ਵੱਡੇ ਯੋਧੇ, ਇਸ ਤਰੀਕੇ ਨਾਲ ਉਹਨਾਂ ਸਰੀਰ ਤਿਆਗਿਆ ਜੀ। ਜਿੱਥੇ ਆਪਾਂ ਹੋਰ ਗੁਰਮੁਖਾਂ ਦੇ ਸਰੀਰ ਤਿਆਗਣ ਦੀ ਗੱਲ ਕਰਦੇ ਹਾਂ, ਕੱਲ੍ਹ ਆਪ ਜੀ ਨੇ ਸੁਣਿਆ ਜਦੋਂ ਵੱਢ ਕੇ ਧੌਣ ਪਰਾਂ ਸੁੱਟਤੀ ਨਾ ਜੀ ਬੈਰਮ ਖਾਨ ਦੀ, ਅਤੇ ਫਿਰ ਆ ਗਏ ਪਠਾਨ ਸਾਰੇ ਵਿੱਚ ਕੁਝ ਮੁਸਲੇ, ਉਹ ਸਾਰੇ ਆ ਕੇ ਅਤੇ ਸੰਗਤ ਜੀ ਫਿਰ ਭਾਈ ਸਾਹਿਬ ਉੱਤੇ ਤੀਰ ਚਲਾਉਂਦੇ ਜੀ। ਬਹੁਤੀ ਉਮਰ ਵਾਹਿਗੁਰੂ ਉਮਰ ਜ਼ਿਆਦਾ ਸੀ, ਬਜ਼ੁਰਗ ਸਨ, ਬਹੁਤ ਜ਼ਿਆਦਾ ਤੀਰ ਮਾਰੇ, ਭਾਈ ਸਾਹਿਬ ਜੀ ਜੰਗ ਦੇ ਮੈਦਾਨ ਵਿੱਚ ਡਿੱਗ ਗਏ ਅਤੇ ਸਾਰੇ ਤੀਰ ਸਰੀਰ ਵਿੱਚ ਵੱਜੇ ਨੇ। ਭਾਈ ਸੰਤੋਖ ਸਿੰਘ ਜੀ ਲੱਗਦੇ ਵੀ ਪੁਰਜਾ ਪੁਰਜਾ ਹੋ ਕੇ ਸ਼ਹੀਦ ਹੋਏ ਜੀ। ਗੱਜ ਕੇ ਆਖੋ ਵਾਹਿਗੁਰੂ। ਜਦੋਂ ਪੁਰਜਾ ਪੁਰਜਾ ਕੱਟਿਆ ਗਿਆ, ਸਾਹਮਣੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਖਲੋਤੇ ਹਨ ਅਤੇ ਸਾਧ ਸੰਗਤ ਜੀ ਦੱਸਦੇ ਨੇ ਗੁਰੂ ਕੇ ਸਿੱਖ ਵੀ ਬੜੇ ਖੁਸ਼ ਹੋਏ ਜੀ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਰਾ ਕੁਝ ਦੇਖ ਰਹੇ ਸਨ, ਦੂਰੋਂ ਹੀ ਸ਼ਾਬਾਸ਼ ਦਿੱਤੀ, ਭੱਟ ਜੀ ਤੁਸੀਂ ਧੰਨ 'ਚ, ਕਹਿਣ ਲੱਗੇ। ਗੱਜ ਕੇ ਆਖੋ ਵਾਹਿਗੁਰੂ, ਇੰਨੀ ਸੂਰਮਤਾਈ ਦੇ ਨਾਲ ਤੁਸੀਂ ਜੰਗ ਕੀਤਾ ਅਤੇ ਸ਼ਹੀਦੀ ਪ੍ਰਾਪਤ ਕੀਤੀ, ਤੁਸੀਂ ਧੰਨ 'ਚ, ਕਹਿਣ ਲੱਗੇ ਧੰਨ 'ਚ। ਫਿਰ ਬੇਨਤੀ ਕਰਾਂ ਸਾਧ ਸੰਗਤ ਜੀ, ਸਰੀਰ ਦੀ ਮੌਤ ਵੱਖਰੀ ਚੀਜ਼ ਹੈ, ਆਤਮਾ ਨਹੀਂ ਮਰਦੀ ਜੀ, ਆਤਮਾ ਨਹੀਂ ਮਰਦੀ ਜੀ। ਸਰੀਰ ਨੂੰ ਵਿੰਨਣ ਵਾਲੇ ਤੀਰ ਹਨ, ਆਤਮਾ ਨੂੰ ਦੁਨੀਆਂ ਦਾ ਕੋਈ ਵੀ ਤੀਰ ਨਹੀਂ ਵਿੰਨ ਸਕਦਾ ਜੀ, ਆਤਮਾ ਨੂੰ ਤਲਵਾਰ ਨਹੀਂ ਕੱਟ ਸਕਦੀ। ਭਾਈ ਸਾਹਿਬ ਜੀ ਗੁਪਤ ਰੂਪ ਵਿੱਚ ਗੁਰੂ ਜੀ ਦੇ ਚਰਨਾਂ ਵਿੱਚ ਆ ਬੈਠੇ ਜੀ, ਸ਼ਹੀਦੀ ਫੌਜਾਂ ਵਿੱਚ ਦਾਖਲ ਹੋ ਗਏ ਜੀ। ਸਮਾਂ ਬਣਿਆ ਅਤੇ ਸ਼ਹੀਦੀ ਫੌਜਾਂ ਦੀ ਵਿਆਖਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀਤੀ ਵੀ ਸ਼ਹੀਦੀ ਫੌਜਾਂ ਕੀ ਹੁੰਦੀਆਂ ਨੇ ਅਤੇ ਕੀ ਕਰਦੀਆਂ ਨੇ ਜੀ। ਹੁਣ ਭਾਈ ਸਾਹਿਬ ਜੀ ਸ਼ਹੀਦ ਹੋ ਚੁੱਕੇ ਹਨ, ਇਹਦੇ ਤੋਂ ਬਾਅਦ ਆਪ ਜੀ ਨੇ ਸੁਣਿਆ ਫਿਰ ਸਾਧ ਸੰਗਤ ਜੀ ਬਹੁਤ ਹੀ ਜ਼ਿਆਦਾ ਮਾਯੂਸ ਹੋ ਗਿਆ ਅਬਦੁਲ ਖਾਨ ਜੀ। ਉਹਨੇ ਵੇਖਿਆ ਵੀ ਸਾਡੇ ਬੰਦੇ ਦੇ ਬੰਦੇ ਮਰੀ ਜਾਂਦੇ ਨੇ, ਇਹਦਾ ਅਸਰ ਹੀ ਕੋਈ ਨਹੀਂ ਹੈਗਾ। ਗੱਜ ਕੇ ਆਖੋ ਵਾਹਿਗੁਰੂ, ਵਾਹਿਗੁਰੂ। ਉਹਨਾਂ ਦਾ ਇੱਕ ਬਜ਼ੁਰਗ ਬਾਬਾ ਆਇਆ, ਮੇਰਾ ਐਡੇ ਵੱਡੇ ਸੂਰਮੇ ਨੂੰ ਮਾਰ ਗਿਆ, ਐਡੇ ਵੱਡੇ ਸੂਰਮੇ ਨੂੰ ਮਾਰ ਗਿਆ।
ਉਹ ਵਿਚਾਰਾ ਜੰਗ ਵਿੱਚ ਬੜਾ ਦੁਖੀ ਹੋ ਗਿਆ ਜੀ। ਫਿਰ ਉਹਨੇ ਇੱਕ ਬੰਦੇ ਨੂੰ ਆਵਾਜ਼ ਮਾਰੀ ਜੀ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹ ਵੀ ਆਪ ਜੀ ਨੇ ਕੱਲ੍ਹ ਸੁਣਿਆ ਸੀ, ਬਲਵੰਡ ਖਾਨ ਨੂੰ ਉਹਨੇ ਆਵਾਜ਼ ਮਾਰੀ। ਕਹਿਣ ਲੱਗਾ ਉਰੋਂ ਤਾਂ ਬੜਾ ਅੱਗੇ ਹੁੰਦੇ ਸੀ, ਹੁਣ ਮਰਨ ਦੀ ਵਾਰੀ, ਹੁਣ ਪਿੱਛੇ ਲੁੱਕ ਕੇ ਬੈਠੇ। ਇਸ ਗੱਲ ਤੋਂ ਸਿੱਧ ਹੁੰਦਾ ਉਹਦੇ ਬੰਦੇ ਸੱਤ ਬਚਨੀ ਨਹੀਂ ਸੀ ਹੈਗੇ ਜੀ। ਅਬਦੁਲ ਖਾਨ ਦੇ ਬੰਦੇ ਸੱਤ ਬਚਨੀ ਨਹੀਂ ਸੀ ਹੈਗੇ, ਸੂਰਮੇ ਤਾਂ ਸਨ, ਪਰ ਸੱਤ ਬਚਨ ਦੀ ਜਿਹੜੀ ਭਾਵਨਾ ਇਹ ਸਿੱਖਾਂ ਦੇ ਅੰਦਰ ਪੈਦਾ ਹੈ, ਭਾਵਨਾ ਵਾਲਿਆਂ ਦੇ ਅੰਦਰ ਭਾਵ ਇਹ ਭਾਵਨਾ ਹੁੰਦੀ ਹੈ ਵੀ ਸੱਤ ਬਚਨ ਕਰਨਾ, ਇਹ ਗੱਲ ਭਾਵਨਾ ਵਾਲਿਆਂ ਦੇ ਅੰਦਰ ਹੁੰਦੀ ਹੈ। ਕਿਉਂ? ਨੌਕਰੀ ਕਰ ਲੈਣੀ ਅਤੇ ਚਾਕਰੀ ਕਰ ਲੈਣੀ ਫਰਕ ਹੈ ਜੀ। ਗੁਰਪੀਰਾਂ ਕੀ ਚਾਕਰੀ ਮਹਾਂਕਰੜੀ ਸੁੱਖ ਸਾਰ, ਗੱਜ ਕੇ ਆਖੋ ਵਾਹਿਗੁਰੂ। ਗੁਰੂ ਪੀਰਾਂ ਦੀ ਚਾਕਰੀ ਕਰਨੀ ਬਹੁਤ ਔਖੀ ਹੈ ਜੀ, ਬਹੁਤ ਔਖੀ, ਮਹਾਂਕਰੜੀ ਹੈ ਪਰ ਸਤਿਗੁਰੂ ਲਿਖਦੇ ਵੀ ਸੁੱਖ ਸਾਰ ਵੀ ਹੈ। ਸ੍ਰੇਸ਼ਟ ਸੁੱਖ ਪ੍ਰਾਪਤ ਹੁੰਦੇ ਨੇ ਗੁਰੂ ਪੀਰਾਂ ਦੀ ਮਹਾਂਪੁਰਸ਼ਾਂ ਦੀ ਚਾਕਰੀ ਕਰਕੇ। ਹੁਣ ਇਹਨਾਂ ਨੇ ਸਾਧ ਸੰਗਤ ਜੀ ਆਪ ਜੀ ਨੇ ਸੁਣਿਆ, ਉਹ ਬਲਵੰਡ ਖਾਂ ਨੂੰ ਆਵਾਜ਼ ਮਾਰਦਾ ਵੀ ਹੁਣ ਆ, ਬਲਵੰਡ ਖਾਂ ਜਾਣ ਲੱਗਦਾ। ਇੱਥੋਂ ਤੱਕ ਫਿਰ ਆਪ ਜੀ ਨੇ ਸਾਧ ਸੰਗਤ ਜੀ ਕਥਾ ਜਿਹੜੀ ਸੀ ਉਹ ਪ੍ਰੇਮ ਸਹਿਤ ਸਰਵਣ ਕੀਤੀ ਸੀ। ਇਹਦੇ ਤੋਂ ਅੱਗੇ ਜਿਹੜੀ ਕਥਾ ਹੈ ਉਹ ਅੱਜ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਅੱਗੇ ਚੱਲਣੀ ਹੈ। ਉਹ ਕੀ ਕਹਿ ਰਿਹਾ ਇਹ ਆਪਾਂ ਸਰਵਣ ਕਰਨਾ। ਬਲਵੰਡ ਖਾਂ ਨੂੰ ਉਹਨੇ ਇਹ ਗੱਲ ਆਖੀ ਸੀ ਕਿ ਭਾਈ ਜੇ ਗੁਰੂ ਸਾਹਿਬ ਨੂੰ ਅਸੀਂ ਮਾਰ ਨਹੀਂ ਸਕਦੇ ਤਾਂ ਫੜ ਤਾਂ ਸਕਦੇ ਹਾਂ ਨਾ, ਗੱਜ ਕੇ ਆਖੋ ਵਾਹਿਗੁਰੂ। ਅਤੇ ਕੱਲ੍ਹ ਵੀ ਬੇਨਤੀ ਕੀਤੀ ਸੀ ਸਾਧ ਸੰਗਤ ਜੀ, ਗੁਰੂ ਨੂੰ ਫੜਨਾ, ਸਤਿਗੁਰੂ ਜੀ ਨੂੰ ਫੜਨਾ ਇਸੇ ਤਰ੍ਹਾਂ ਜਿਵੇਂ ਸੂਰਜ ਨੂੰ ਜੱਫੀ ਪਾਉਣੀ ਹੈ ਜੀ। ਹੈਂ, ਆ ਸਕਦਾ ਜੀ ਕਿਤੇ? ਬਿਲਕੁਲ ਨਹੀਂ। ਪ੍ਰੇਮ ਵਿੱਚ ਜੋ ਮਰਜ਼ੀ ਕਰੀ ਜਾਓ ਜੀ, ਪ੍ਰੇਮ ਵਿੱਚ ਵਸਨੇ, ਪਰ ਜੰਗ ਵਿੱਚ ਤਾਂ ਉਹਨਾਂ ਦਾ ਖਿਆਲ ਹੀ ਝੂਠਾ ਹੈਗਾ ਜੀ, ਇਹ ਕੰਮ ਤਾਂ ਸੁਪਨੇ 'ਚ ਵੀ ਨਹੀਂ ਹੋ ਸਕਦਾ ਜੀ। ਅੱਜ ਕੇ ਆਖੋ ਵਾਹਿਗੁਰੂ। ਕਈ ਕੰਮ ਐਸੇ ਹਨ ਜਿਹੜੇ ਅਸਲੀ ਜ਼ਿੰਦਗੀ 'ਚ ਨਹੀਂ ਹੁੰਦੇ ਅਤੇ ਸੁਪਨੇ 'ਚ ਹੋ ਜਾਂਦੇ। ਹਾਂਜੀ, ਬਹੁਤ ਵਾਰ ਐਸਾ ਹੁੰਦਾ ਅਸਲੀ ਜ਼ਿੰਦਗੀ 'ਚੋਂ ਕੰਮ ਨਹੀਂ ਹੋਏ ਹੁੰਦੇ ਜੀ, ਪਰ ਸੁਪਨੇ 'ਚ ਹੋ ਜਾਂਦੇ। ਪਰ ਆਹ ਜਿਹੜਾ ਗੱਲ ਉਹ ਕਹਿ ਰਿਹਾ ਨਾ ਜੀ, ਇਹ ਤਾਂ ਸੁਪਨੇ 'ਚ ਵੀ ਨਹੀਂ ਹੋ ਸਕਦੀ ਜੀ, ਸੁਪਨੇ ਵਿੱਚ ਵੀ ਨਹੀਂ ਹੋ ਸਕਦੀ, ਅਸਲੀ ਦੀ ਤਾਂ ਗੱਲ ਹੀ ਛੱਡ ਦਿਓ ਜੀ ਤੁਸੀਂ। ਹੁਣ ਇਹਦੇ ਤੋਂ ਅੱਗੇ ਕਥਾ ਅੱਗੇ ਚੱਲ ਰਹੀ ਹੈ, ਪ੍ਰੇਮ ਸਹਿਤ ਸਰਵਣ ਕਰੋ ਜੀ। ਇਹ ਹੁਣ ਜਥੇਦਾਰ ਬਣ ਕੇ ਆ ਰਿਹਾ, ਇੱਧਰੋਂ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਿੱਖ ਭਾਈ ਕਲਿਆਣਾ ਜੀ ਜਾ ਰਹੇ ਨੇ। ਹੁਣ ਇਹਦੇ ਤੋਂ ਅੱਗੇ ਜੰਗ ਆਰੰਭ ਹੋ ਰਹੀ, ਦੋ ਤਿੰਨ ਦਿਨਾਂ ਦੀ ਜੰਗ ਹੈ, ਅਤੇ ਪ੍ਰੇਮ ਸਹਿਤ ਸਰਵਣ ਕਰੀ ਜਾਓ। ਫਿਰ ਆਪਾਂ ਹੋਲੇ ਮਹੱਲੇ ਦੀ ਵੀ ਵਿਚਾਰ ਕਰਨੀ ਹੈ, ਅਤੇ ਪ੍ਰੇਮ ਸਹਿਤ ਹੁਣ ਸਰਵਣ ਕਰੋ। ਸਭ ਸਿੱਖ ਸੰਗਤਾਂ ਧਿਆਨ ਧਰੋ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਅਤੇ ਪ੍ਰੇਮ ਸਹਿਤ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਸਭ ਸਿੱਖ ਸੰਗਤਾਂ ਗੱਜ ਕੇ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਫਿਰ ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਅਟਕੇ ਸਤਨਾਮ ਸ੍ਰੀ ਵਾਹਿਗੁਰੂ ਜੀ, ਅਟਕੇ ਨਾ ਕੋਏ ਹੱਲਾ ਸੋ ਕਾਲ, ਪਾਟੇ ਵਾਲੀ ਬਖਸ਼ ਤੇ ਸਲੇਹੋ ਨਾਲ। ਸਿੱਖਾਂ ਦੇ ਨਾਮ ਕਰ ਲੈਣੇ ਯਾਦ ਤੇ ਸੌਖੇ ਨੇ, ਇਹ ਜਿਹੜੇ ਇਹਨਾਂ ਦੇ ਕਦੀ ਮੁਹੰਮਦ ਖਾਨ ਆ ਜਾਂਦਾ ਹੈ, ਕਦੀ ਦੂਜਾ ਆ ਜਾਂਦਾ ਹੈ, ਕਦੀ ਕੋਈ ਬੈਰਮ ਖਾਂ ਆ ਜਾਂਦਾ, ਇਹ ਫਿਰ ਆਮ ਤੌਰ 'ਤੇ ਬਹੁਤ ਸਾਰੇ ਪ੍ਰੇਮੀਆਂ ਦੀ ਸੁਰਤ ਵਿੱਚ ਨਹੀਂ ਰਹਿੰਦੇ ਜੀ। ਪਰ ਚਲੋ ਕਥਾ ਤਾਂ ਆਪਾਂ ਸੁਣਨੀ ਹੈ। ਹੁਣ ਇਹ ਬਲਵੰਡ ਖਾਂ ਨੂੰ ਇਹਨੇ ਆਖੀ ਸੀ ਗੱਲ, ਆ ਦੋਵੇਂ ਵਜਾਂ ਦਾ ਬਲਵੰਡ ਖਾਂ ਨੂੰ ਇਹਨੇ ਗੱਲ ਆਖੀ, ਕਹਿਣ ਲੱਗਾ ਭਾਈ ਛੇਤੀ ਜਾ, ਇਸ ਤਰ੍ਹਾਂ ਹੱਲਾ ਕਰ ਜੰਗ ਦੇ ਮੈਦਾਨ ਵਿੱਚ ਵੀ ਮਾਰੋ ਮਾਰ ਪੈ ਜੇ, ਅਤੇ ਨਾਲ ਅਲੀ ਬਖਸ਼ ਨੂੰ ਲੈ ਲਾ। ਅਲੀ ਬਖਸ਼ ਬੜਾ ਵੱਡਾ ਸੂਰਮਾ ਸੀ, ਹੁਣ ਗੁਰੂ ਜੀ ਦਾ ਇੱਕ ਸੂਰਮਾ, ਇਹ ਦੋ ਸੂਰਮੇ ਘੱਲਣ ਲੱਗਾ ਆਪਣੇ ਜੀ, ਸਮਝ ਗਿਆ ਵੀ ਉਹਨਾਂ ਦਾ ਇੱਕ ਸਾਡੇ ਦੋਵਾਂ 'ਤੇ ਭਾਰੂ ਹੈ, ਅਤੇ ਹੁਣ ਅਲੀ ਬਖਸ਼ ਅਤੇ ਬਲਵੰਡ ਖਾਂ ਦੋਵਾਂ ਨੂੰ ਘੱਲ ਰਿਹਾ ਇਕੱਠਿਆਂ ਨੂੰ ਜੀ। ਉਹ ਹਾਂਜੀ, ਬਲਵੰਡ ਖਾਨ ਪ੍ਰਚੰਡ ਦੀਰ, ਸੁਣ ਕੇ ਸੋ ਕ੍ਰੋਧ ਬਚ ਅਤ ਭੀਰ। ਜਦੋਂ ਲਾਇਆ ਦਬਕਾ ਵੀ ਖਾਣ ਵਾਲੇ ਹੀ ਹੋ, ਹੁਣ ਜੰਗ ਵੀ ਕਰੋ,
ਬਲਵੰਡ ਖਾਂ ਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ ਜੀ। ਉਹ ਫਿਰ ਨਾ ਜੀ ਜਿਹੜੇ ਸੂਰਮੇ ਹੁੰਦੇ ਸੱਚੀ ਗੱਲ ਉਹਨਾਂ ਨੂੰ ਲਲਕਾਰਨ ਦੀ ਦੇਰ ਹੈ, ਐਸਾ ਲਲਕਾਰਿਆ ਉਹਦੇ ਅੰਦਰ ਇੱਕ ਵਾਰੀ ਖੂਨ ਸਾਰਾ ਗਰਮ ਹੋ ਗਿਆ ਜੀ, ਲਾਲੀ ਆ ਗਈ ਉਹਦੇ ਚਿਹਰੇ 'ਤੇ ਵੀ ਹੁਣੇ ਜਾਂਦਾ ਮੈਂ ਜੰਗ ਵਿੱਚ। ਹਾਂਜੀ, ਘੋਰਾ ਕੁਦਾਏ ਤੋਮਰ ਸੰਭਾਰ ਟੇਗੇ ਅਲੀ ਬਖਸ਼ ਲੀਨੋ ਹੰਕਾਰ। ਅਲੀ ਬਖਸ਼ ਉਹਨੂੰ ਕਹਿਣ ਲੱਗਾ ਚੱਲ ਮੇਰੇ ਨਾਲ, ਕਹਿਣ ਲੱਗਾ ਅਲੀ ਬਖਸ਼ ਅਤੇ ਬਲਵੰਡ ਖਾਨ ਦੋ ਇਹ ਬੰਦੇ ਇਕੱਠੇ ਹੀ ਘੱਲ ਰਿਹਾ ਜੀ। ਘੋੜਾ ਵੱਡੇ ਲੰਮੇ ਉੱਚੇ ਘੋੜੇ 'ਤੇ ਚੜ੍ਹ ਗਿਆ ਬਲਵੰਡ ਖਾਂ ਅਤੇ ਜੰਗ ਦੇ ਮੈਦਾਨ 'ਚ ਆ ਰਿਹਾ। ਹਾਂਜੀ, ਹੋਏ ਸਮੁੱਖ ਚੱਲਿਓ ਗੁਰ ਕੇ ਰਸਾਏ ਪੱਟ ਦੋ ਹਜ਼ਾਰ ਜਿਨ ਸੰਗ ਧਾਰੇ। ਨਾ ਜੀ 2000 ਬੰਦਿਆਂ ਨੂੰ ਨਾਲ ਰਿਹਾ ਅਤੇ ਹੁਣ ਚਲਾਕੀ ਵੇਖਿਓ ਕੀ ਵਰਤਦਾ, ਗੱਜ ਕੇ ਆਖੋ ਵਾਹਿਗੁਰੂ। ਇਹ ਜਿਹੜਾ ਸੀ ਨਾ ਬਲਵੰਡ ਖਾਂ, ਅਲੀ ਬਖਸ਼ ਨੂੰ ਕਹਿਣ ਲੱਗਾ ਵੀ ਤੂੰ ਤੇ ਕਰ ਫੌਜ 'ਤੇ ਕੰਟਰੋਲ, ਅਤੇ ਸੱਚੀ ਗੱਲ ਇਹ ਹੈ ਇਹ ਸਿੱਖਾਂ ਨੂੰ ਗੁਰੂ ਕੋਲੋਂ ਸ਼ਕਤੀ ਬੜੀ ਮਿਲਦੀ ਹੈ। ਉਹਨਾਂ ਇਹੋ ਗੱਲ ਆਖੀ, ਇਹਨਾਂ ਨੂੰ ਗੁਰੂ ਕੋਲੋਂ ਬੜੀ ਸ਼ਕਤੀ ਮਿਲਦੀ ਹੈ, ਅਤੇ ਹੁਣ ਆਪਾਂ ਕਰਨਾ ਕੀ ਹੈ, ਤੂੰ ਚੱਲ ਫੌਜ ਵਿੱਚ ਅਤੇ ਮੈਂ ਚੱਲਦਾ ਗੁਰੂ ਕੋਲ, ਕਹਿਣ ਲੱਗੇ। ਉਹ ਜਿੱਥੇ ਬੈਠੇ ਨੇ ਨਾ ਉੱਥੇ ਜਾ ਕੇ ਹੀ ਹਮਲਾ ਕਰ ਦੇਣਾ। ਹਾਂਜੀ, ਇਮ ਭਏ ਅਗਰ ਗੁਰ ਸਮੁੱਖ ਦੌਰ ਕਰ ਹਲਾ ਹੂਲ ਸੰਗਰਾਮ ਠਾਉਰ। ਉਧਰੋਂ ਅਲੀ ਬਖਸ਼ ਨੇ ਜੰਗ ਛੇੜ ਦਿੱਤੀ ਜੀ ਆਪਦੀ 2000 ਸੂਰਮਿਆਂ ਦੇ ਨਾਲ। ਇੱਧਰੋਂ ਇਹ ਜਿਹੜਾ ਸੀਗਾ ਪਾਪੀ ਇਹ ਗੁਰੂ ਸਾਹਿਬ ਵੱਲ ਦੌੜ ਪਿਆ ਜੀ ਬਲਵੰਡ ਖਾਨ। ਹਾਂਜੀ, ਤਬ ਪਿੱਛੇ ਕਲਿਆਣੇ ਕ੍ਰੋਧ ਧਾਰ ਤੇ ਸਮੱਖ ਹੋਏ ਉੱਚੇ ਪੁਕਾਰ। ਜੰਗ ਦਾ ਦ੍ਰਿਸ਼ ਅੱਖਾਂ ਦੇ ਸਾਹਮਣੇ ਲੈ ਕੇ ਆਓ, ਇੱਧਰੋਂ ਉਹ ਆ ਰਿਹਾ ਜੀ ਸਾਹਮਣੇ ਸਤਿਗੁਰੂ ਜੀ ਨੇ, ਇੱਧਰੋਂ ਬਲਵੰਡ ਖਾਂ ਆ ਰਿਹਾ ਸਾਹਮਣੇ ਸਤਿਗੁਰੂ ਜੀ ਨੇ, ਭਾਈ ਕਲਿਆਣਾ ਜੀ ਵਿੱਚੋਂ ਦੀ ਅੱਗੇ ਆ ਗਏ ਜੀ। ਅੱਜ ਕੇ ਆਖੋ ਵਾਹਿਗੁਰੂ। ਕਹਿਣ ਲੱਗੇ ਉਹ ਪਾਪੀਆ ਇੱਧਰ ਵੇਖ, ਕਹਿਣ ਲੱਗੇ ਹਾਂਜੀ ਮੈਂ ਖਰੋ ਤੋਹੇ ਕੋ ਹੱਥ ਨਿਹਾਰ। ਤੈਨੂੰ ਮਾਰਨ ਵਾਸਤੇ ਮੈਂ ਖਲੋਤਾ, ਕਹਿਣ ਲੱਗਾ ਤੂੰ ਉੱਧਰ ਕਿੱਧਰ ਜਾ ਰਿਹਾ, ਇੱਧਰ ਖਲੋ, ਕਹਿਣ ਲੱਗੇ ਇੱਧਰ ਵੇਖ। ਹਾਂਜੀ, ਕਿਮ ਜਾਤ ਅਗਰ ਕੋ ਹਮ ਉਟਾਰ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਗੁਰੂ ਸਾਹਿਬ ਤੱਕ ਤੇ ਤਾਂ ਪਹੁੰਚੇਗਾ ਨਾ ਜੇ ਮੈਨੂੰ ਮਾਰੇਗਾ, ਉਹਨਾਂ ਚਿਰ ਤੱਕ ਮੈਂ ਤੈਨੂੰ ਗੁਰੂ ਸਾਹਿਬ ਤੱਕ ਪਹੁੰਚਣ ਨਹੀਂ ਦਿਆਂਗਾ ਜਿੰਨਾ ਚਿਰ ਤੱਕ ਆਪ ਨਹੀਂ ਮਰ ਜਾਂਦਾ, ਅਤੇ ਤੈਨੂੰ ਮਾਰ ਕੇ ਹੀ ਮਰਾਂਗਾ। ਗੱਜ ਕੇ ਆਖੋ ਵਾਹਿਗੁਰੂ। ਵੇਖ ਲਓ ਸਿੱਖ ਦੀ ਭਾਵਨਾ ਸਾਧ ਸੰਗਤ ਜੀ, ਸਤਿਗੁਰੂ ਤੱਕ ਉਹਨਾਂ ਚਿਰ ਤੱਕ ਪਾਪੀਆ ਤੂੰ ਨਹੀਂ ਪਹੁੰਚੇਗਾ ਜਿੰਨਾ ਚਿਰ ਤੱਕ ਤੂੰ ਮੈਨੂੰ ਨਹੀਂ ਮਾਰ ਲੈਂਦਾ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਅਤੇ ਅੱਜ ਆਪਾਂ ਥੋੜ੍ਹਾ ਜਿਹਾ ਧਿਆਨ ਦੇਈਏ, ਕੋਈ ਸਾਡਾ ਪਹਿਰਾ ਹੀ ਇੰਨਾ ਤਗੜਾ ਹੋਣਾ ਚਾਹੀਦਾ, ਕੋਈ ਬੇਦਬੀ ਕਰ ਕਿਵੇਂ ਜਾਏ ਜੀ ਆ ਕੇ। ਸੱਚੀ ਗੱਲ 'ਚ ਕਿਤੇ ਨਾ ਕਿਤੇ ਬੇਦਬੀਆਂ ਹੋਈਆਂ, ਕਿਤੇ ਨਾ ਕਿਤੇ ਥੋੜ੍ਹੀ ਜਿਹੀ ਢਿੱਲ ਸਾਡੀ ਵੀ ਹੈ ਜੀ, ਅਸੀਂ ਵੀ ਢਿੱਲੇ ਹੋ ਗਏ, ਤਾਂ ਹੀ ਉਹ 'ਤੇ ਆ ਕੇ ਮੌਕਾ ਮਿਲ ਗਿਆ ਜੀ ਉਹਨਾਂ ਨੂੰ। ਭਾਈ ਕਲਿਆਣਾ ਜੀ ਕੋਲੋਂ ਸਿੱਖਿਆ ਲੈਣ ਦੀ ਲੋੜ ਹੈ। ਭਾਈ ਕਲਿਆਣਾ ਜੀ ਕਹਿੰਦੇ ਉਹ ਪਾਪੀਆ, ਕਹਿਣ ਲੱਗੇ ਗੁਰੂ ਕੋਲ ਜਾਣ ਤੋਂ ਪਹਿਲਾਂ, ਸਾਡੇ ਸਤਿਗੁਰੂ ਜੀ ਕੋਲ ਜਾਣ ਤੋਂ ਪਹਿਲਾਂ ਮੇਰੇ ਮੈਨੂੰ ਤਾਂ ਮਾਰ ਲਾ, ਕਹਿਣ ਲੱਗੇ। ਹਾਂਜੀ, ਬਿਨ ਮਰੇ ਕੇ ਮਾਰੇ ਜੰਗ ਮਾਹੇ ਇੱਥੇ ਉੱਤੇ ਜਾਤ ਹੈ ਇਹ ਉਚਿਤ ਨਾ ਹੈ। ਕਹਿਣ ਲੱਗੇ ਤੂੰ ਰੂਲ ਤੋੜ ਰਿਹਾ, ਤੂੰ ਅਨੁਸ਼ਾਸਨ ਭੰਗ ਕਰ ਰਿਹਾ, ਤੈਨੂੰ ਨਹੀਂ ਪਤਾ ਵੀ ਜੰਗ ਦਾ ਕੀ ਦਸਤੂਰ ਹੈਗਾ। ਗੱਜ ਕੇ ਆਖੋ ਵਾਹਿਗੁਰੂ। ਜੰਗ ਵਿੱਚ ਇੱਧਰ ਉੱਧਰ ਨਹੀਂ ਦੌੜੀਦਾ, ਤੂੰ ਜੰਗ ਦਾ ਮੈਦਾਨ ਛੱਡ ਕੇ ਦੂਜੇ ਬੰਨੇ ਤੁਰਦਾ ਫਿਰਦਾ, ਗੁਰੂ ਜੀ ਵੱਲ ਜਾ ਰਿਹਾ। ਗੱਜ ਕੇ ਆਖੋ ਵਾਹਿਗੁਰੂ। ਮੈਦਾਨ ਦੇ ਵਿੱਚ ਜਾਂ ਤਾਂ ਮਾਰੀਦਾ ਤੇ ਜਾਂ ਮਰੀਦਾ ਹੈ, ਤੂੰ ਉਧਰ ਕਿੱਧਰ ਜਾਣਾ ਗੁਰੂ ਜੀ ਵੱਲ। ਹਾਂਜੀ, ਹਿਮ ਕਹਿ ਸੰਭਾਰ ਤੁਪਕੰ ਪਹਾਰ ਬਲਵੰਡ ਮਰਿਓ ਸੁਣ ਕ੍ਰੋਧ ਧਾਰ। ਬਸ ਫਿਰ ਉਹਨੂੰ ਵੀ ਚੜ੍ਹ ਗਿਆ ਗੁੱਸਾ, ਉਹ ਕਹਿਣ ਲੱਗਾ ਪਹਿਲਾਂ ਤੈਨੂੰ ਹੀ ਵੇਖ ਲੈਂਦਾ ਜੀ। ਫਿਰ ਬੇਨਤੀ ਇਹਨਾਂ ਨੂੰ ਲਲਕਾਰਨ ਦੀ ਲੋੜ ਹੁੰਦੀ ਜੀ, ਲਲਕਾਰਤਾ ਜੀ ਅੱਗੋਂ, ਅਤੇ ਅੱਗੋਂ ਉਹਨੂੰ ਚੜ੍ਹ ਗਿਆ ਗੁੱਸਾ। ਭਾਈ ਕਲਿਆਣਾ ਜੀ ਨੂੰ ਕਹਿਣ ਲੱਗਾ ਫਿਰ ਪਹਿਲਾਂ ਤੈਨੂੰ ਹੀ ਵੇਖਣਾ, ਕਹਿਣ ਲੱਗੇ ਹਾਂਜੀ। ਕਹਿਓ ਚਹਿਤ ਨਾ ਜੀਵਨ ਪ੍ਰਾਣ ਦੇਤ ਕਹਿ ਪਇਓ ਸਮੁੱਖ ਦੋਨੋ ਸੁਚੇਤ। ਉਹਨੇ ਆਪਦੀ ਬੰਦੂਕ ਫੜ ਲਈ ਜੀ, ਕਹਿਣ ਲੱਗਾ ਤਿਆਰ ਹੋ ਜਾ, ਅਜੇ ਵੀ ਸਮਾਂ ਪਿੱਛੇ ਹੋ ਜਾ, ਕਹਿਣ ਲੱਗਾ ਮੈਨੂੰ ਗੁਰੂ ਤੱਕ ਜਾ ਲੈਂਦੇ। ਭਾਈ ਕਲਿਆਣਾ ਜੀ ਕਹਿਣ ਲੱਗੇ ਤੈਨੂੰ ਗੁਰੂ ਕੋਲ ਜਾਣ ਤੋਂ ਪਹਿਲਾਂ ਮੇਰੇ ਕੋਲ ਮੇਰਾ ਸਾਹਮਣਾ ਕਰਨਾ ਪਏਗਾ, ਮੈਂ ਦੁਬਾਰਾ, ਕਹਿਣ ਲੱਗੇ ਜਾ ਨਹੀਂ ਸਕਦਾ ਤੂੰ ਅੱਗੇ,
ते नाल ही साध संगत जी वह बंदूक फड़ के तैयार कर रहे है। इधरों फिर भाई साहब नू नालों नाल कह रहे भाई कल्याणा जी नू भी तू क्यों अपनी जान गवाना चाहना। गज के आखो वाहिगुरु, तू आप दी जान क्यों गवाना चाहना है। पर भाई कल्याणा जी का मन मानो अंदरों कह रहा हो सतगुरु अगे हाडी जान की है। गज के आखो वाहिगुरु, गुरु साहब अगे आ शरीर की हैगा वो ते खंडा वरपंडा दे मालक ने। गल की हो कहना पर हो भाई साहब कहते नहीं परे होना कह लगे। हाँ जी कबेता परे हो रौर दौर कर ठौर ठौर कुपे बीर। ते आसे पासे रौला पै गया जी। उधर अली बख्श लड़ रहा सी, इधरों भाई कल्याणा जी ते बलवंड खान लड़न लग पे जी। हाँ जी दो दो गोरी ठोक त्यार तुपक संभार के दो दो गोलियां ठोक रहे ने आपो अपनियां बंदूकां त्यार कर लिया दोवां ने। हाँ जी परे यार राए ताए मिले सुम दाए जाए। बस ऐ अटक गए जी दोवें। ओ कहन लगा तेनू परा करके रखना है ते गुरु का सिख कह रहा तेनू अगे नहीं जान देना। हाँ जी है न कुदाए के पलाए यार मार के। ओ बेचारा बछेरा घोड़ा कुदाउन दी कोशिश करता है पर भाई कल्याणा दियां विच कंध बन के खलो गए। कहन लगे तेनू पापिया अगे नहीं जान देना। आ चे गुरु नाल प्रेम। गज के आखो वाहेगुरु वाहेगुरु। सात संगत जी इस तरीके दा प्रेम हुंदा गुरु जी दे नाल, नहीं जान देना ते नहीं जान देना। हां जी ज्वाला गोलाणी ते पठानी सैन हाणी गण। हां जी मांग मांग पानी प्राण शोरे तन डार के। उधर अली बख्श ने बड़ा कुछ कीता होया जी। सिखां ने जाके भी जंग विच बड़ा तलखइया मचा दिता जी। बेचारे पानी मंगदे मंगदे कई जा रहे ने ओवें ही। हां जी अयोध पर हार के सुबटन भंडार के मरे है मार के गिरे है खान हार के। आज संगत जी इस प्रकार कई प्रकार नाल आसे पासे जंग हो रहा जी। भाई संतोख सिंह जी लिखते ने एक दूजे नू वंगार वंगार के सारे मार रहे ने, मारो मार होई पई है। हां जी जबे बलवंड रण मांड के कमांड करियो पये खंड खंड चली चंड सो कृपाल ते। गज के आखो वाहेगुरु वाहेगुरु। कहन लगे जो बलवंड खान ने रण नू ऐ घेर लिया क्यों बड़ा बड़ा वह भी कहिंदा कौम दा सूरमा सी उहने इउं लगे भी जिवें ने जित जाणा। यह भी कला ही वरतांदे जी। कई वारी खरगोश नू ते लग ही जांदा भी मैं जित जाणा पर कछु कमां बाजी मार लैंदा जी। खरगोश ते कहिंदा मैं पहुँच जाणा। बस ओनू इन्ना घमंड हुंदा जी अपनी चाल उत्ते वह थक के सौं जाता कछु कमां हौली हौली लगा चाहिए जांदा जी। भाई संतोख सिंह जी कहिंदे भी पहिलां ते लड़न दिया खरगोश वर्गा जी ए बड़ा समझदा भी मैं मैदान विच मल मार लिया एक करी। हाँ जी सिखण समेत है कल्याणे ते बिलोक्यो तब बाजी को त्रिपताए पयो आगे को पठान ते। बस फिर सिखां समेत कहन लगे भाई कल्याणा जी वाले वेख रहा है ते मन विच सोचदा भी आ सिख नू मारना ही मारना है। कंध बनिया बैठा हुण तक गुरु कोल पहुंच जाना सी मैं। हाँ जी गोरी दोए डार के तुफांग निज त्यार कर मेल के पलीता सो भारी धार पाण ते। गज के आखो वाहेगुरु वाहेगुरु। इन्हें दो गोलियां पाईयां कठियां जी पिछों पलीता दग गया छेती दे नाल। हाँ जी लगी जाए जवान ते सो प्राण कर हाण ते गिरायो है किनान ते उठ्यो ते स्थान ते। गज के आखो वाहेगुरु वाहेगुरु। कहिंदे ने इह गोलियां चलाउण लगा जी पर भाई कल्याणा जी बड़ी फुरती वाले सन। जंग ते सुस्त बंदा कर ही नहीं सकदा। सुस्त बंदा जंग नहीं कर सकदा, हुशियार कर सकदा, चुस्त कर सकदा जी। भाई साहब बड़े तेज सन जी। ये अजे पलीते ही दागन दिया ही इन्ने चिर नूं उन्हां गोलियां भी चला दित्तियां जी भाई कल्याणा जी ने। हाँ जी नेजा ने त्यागो नरागो जंग भंग पयो। एहो जी गोली चलाई साध संगत जी इहदे सीने विच जाके गोली वज्जी जी सीने विच। ते तुहानूं पता भी ये कल भी दस्या सी भी नेजा चलाउण दा बड़ा एक्सपर्ट सी। वेखो योधे दा गुण भी दसना चाहीदा है। मरते भावें गया जी पर हथों नेजा नहीं छड्या जी इहने।
हाँ जी शस्त्रां नाल प्यार हाँ जी देख कै बख्शियल बिस्म्यो बिचार कै ओ जेड़ा दूजा अली बख्शाया ही ना नाल ओ बेचारा बड़ा हैरान होया कहन लगा हद हो गई मिनट भी नहीं लगा मार सुटिया साडे बंदे नूं इन्ना मार भी सुटिया साडे बंदे वेख लो गुरु के सिख ऐसे हुंदे ते गज के आखो वाहिगुरु वाहिगुरु कोई गुरु तक आवे ओरे तो पहला सिख अगे हैगा जी ओ सीन दरबार साहब दा चेते आउंदा दरबार साहब बाबा दीप सिंह जी दी पिक्चर बनाई सी गुरमुखा ने ओदे विच इह गल विखाई सी दरबार साहब उत्ते तोप चलाउणी हैगी जी ते सिख तोप अगे खलो गए जी जाके ਉਹ ਕਹਿਣ ਲੱਗੇ ਦਰਬਾਰ ਸਾਹਿਬ ਤੇ ਚੱਲਣ ਤੋਂ ਪਹਿਲਾਂ ਸਾਡੇ ਤੇ ਕਿਉਂ ਨਹੀਂ ਤਲ ਜਾਂਦੀ ਅੱਜ ਕੇ ਆਖੋ ਵਾਹਿਗੁਰੂ ਉਹ ਅੱਗੇ ਹੋ ਕੇ ਖਲੋ ਗਏ ਸਨ ਤੇ ਦੱਸਦੇ ਜਿਨ੍ਹਾਂ ਦੇ ਕੱਦ ਨੀਵੇਂ ਸਨ ਮੇਰੇ ਅਰਗੇ ਵਿੱਚ ਕਈ ਨੀਵੇਂ ਵੀ ਹੋਣਗੇ ਤੇ ਸਾਧ ਸੰਗਤ ਜੀ ਉਹਨਾਂ ਇੱਟੇ ਰੋੜੇ ਲਾ ਕੇ ਲੈਵਲ ਬਰਾਬਰ ਕੀਤਾ ਵੀ ਪਹਿਲਾਂ ਗੋਲਾ ਸਾਡੀ ਛਾਤੀ ਤੇ ਫਿਰ ਦਰਬਾਰ ਸਾਹਿਬ ਵੱਜੇ ਅੱਜ ਕੇ ਆਖੋ ਵਾਹਿਗੁਰੂ ਜਿੰਨਾ ਚਿਰ ਤੱਕ ਜਿਉਂਦੇ ਹਾਂ ਉਨਾ ਚਿਰ ਤੱਕ ਤਨੀਏ ਕੰਮ ਆਉਣ ਦੇਣਾ ਜੀ ਹਾਂਜੀ ਭਾਈ ਕਲਿਆਣਾ ਜੀ ਇਹੋ ਜਿਹੇ ਸੂਰਮੇ ਸਨ ਮਾਰ ਸੁੱਟਿਆ ਉਹਨੂੰ ਜੀ ਤੇ ਅਲੀ ਬਖਸ਼ ਉਹਦਾ ਦੂਜਾ ਸਾਥੀ ਵੇਖ ਕੇ ਹੈਰਾਨ ਹੋ ਗਿਆ ਹਾਂਜੀ ਵੀਰਨ ਸੋ ਕਹਿਓ ਬਲਵੰਡ ਖਾਣ ਗਿਰ ਮਰਿਓ ਹੂਜੀਏ ਗਾਰੀ ਨੱਤ ਧਾਵੇ ਰਿਪ ਮਾਰ ਕੇ ਉਹ ਦੂਜਿਆਂ ਨੂੰ ਕਹਿਣ ਲੱਗਾ ਵੇਖੋ ਸਾਡਾ ਬੰਦਾ ਮਾਰ ਸੁੱਟਿਆ ਉਹਨਾਂ ਕਹਿਣ ਲੱਗੇ ਹੁਣ ਤਿਆਰ ਹੋਵੋ ਥੋੜਾ ਜਿਹਾ ਤਗੜੇ ਹੋ ਕੇ ਜੰਗ ਕਰੋ ਹਾਂਜੀ ਰੋਕਿਆ ਗਾ ਜਾਏ ਬ੍ਰੰਦ ਤੁਪਕ ਚਲਾਏ ਧਾਏ ਉਹਨਾਂ ਨੂੰ ਰੋਕੀਏ ਸਾਡੇ ਬੰਦਾ ਬੰਦੂਕ ਚਲਾਉਣ ਦੀ ਤਿਆਰੀ ਕਰਨ ਦਿਆ ਸੀ ਤੇ ਉਹਨਾਂ ਅੱਗੋਂ ਚਲਾ ਕੇ ਮਾਰ ਵੀ ਦਿੱਤਾ ਸਾਡਾ ਬੰਦਾ ਹਾਂਜੀ ਵੱਡੇ ਭੱਟ ਘਾਏ ਖਾਏ ਮਾਰੇ ਤਨ ਡਾਰ ਕੇ ਇਸ ਤਰ੍ਹਾਂ ਤੇ ਸਾਡੇ ਵੱਡੇ ਵੱਡੇ ਸਾਰੇ ਸੂਰਮੇ ਮਾਰ ਸੁੱਟਣਗੇ ਹੈ ਥੋੜੇ ਜੇ ਤੇ ਸਾਨੂੰ ਇੰਨੇ ਜ਼ਿਆਦਿਆਂ ਨੂੰ ਮਾਰੀ ਜਾਂਦੇ ਗੱਜ ਕੇ ਆਖੋ ਵਾਹਿਗੁਰੂ ਐਸਾ ਹੁੰਦਾ ਹੈ ਸਾਧ ਸੰਗਤ ਜੀ ਥੋੜ੍ਹਿਆਂ 'ਤੇ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਹੋ ਜਾਵੇ ਉਹ ਲੱਖਾਂ 'ਤੇ ਪਾਰੂ ਹੋ ਜਾਂਦੇ ਜੀ ਇਹ ਐਵੇਂ ਥੋੜ੍ਹੀ ਗੁਰੂ ਸਾਹਿਬ ਕਹਿੰਦੇ ਨੇ 1,25,00,000 ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ ਸਾਧ ਸੰਗਤ ਜੀ ਉਹ ਅਲੀ ਬਖਸ਼ ਵਿਚਾਰਾ ਦੂਜਿਆਂ ਨੂੰ ਕਹਿ ਰਿਹਾ ਕਹਿਣ ਲੱਗਾ ਹੱਦ ਹੋ ਗਈ ਇਹ ਮਾਰ ਸੁੱਟਣਗੇ ਸਾਡੇ ਬੰਦਿਆਂ ਨੂੰ ਹਾਂਜੀ ਅਯੋਧਿਆ ਸੰਭਾਰ ਕੇ ਵਿਸਾਲ ਧੀਰ ਧਾਰ ਕੇ ਅਰੀ ਜੈ ਅਰ ਮਾਰ ਕੈਸੋ ਹੋਸ਼ ਸੰਭਾਰ ਕੇ ਆਪਣੇ ਪਠਾਣਾ ਨੂੰ ਕਹਿੰਦਾ ਉਹ ਥੋੜੇ ਨੇ ਅਸੀਂ ਜ਼ਿਆਦਾ ਥੋੜੀ ਹੋਸ਼ ਸੰਭਾਲੋ ਪਤਾ ਲੱਗੇ ਆਪਾਂ ਇੰਨੇ ਜ਼ਿਆਦਾ ਹਾਂ ਤੇ ਜੇ ਥੋੜਿਆਂ ਕੋਲੋਂ ਹਾਰ ਗਏ ਤੇ ਬਹੁਤਿਆਂ ਕੋਲੋਂ ਕੀ ਹੋਏਗਾ ਸਾਡਾ ਗੱਜ ਕੇ ਆਖੋ ਵਾਹਿਗੁਰੂ ਸਾਧ ਸੰਗਤ ਜੀ ਇਸ ਪ੍ਰਕਾਰ ਨਾ ਉਹ ਲਲਕਾਰ ਰਿਹਾ ਲਲਕਾਰ ਹਾਂਜੀ ਸੋਈਆ ਅਲੀ ਬਖਸ਼ ਸਭ ਲਸ਼ਕਰ ਆਗੇ ਹਤੇ ਤੁਫੰਗ ਭਇਓ ਹੰਕਾਰ ਜਦੋਂ ਉਹਨੇ ਲਲਕਾਰਿਆ ਨਾ ਤੇ ਜਿਹੜੇ 2,000 ਪਲਟਣ ਨਾਲ ਆਈ ਸੀ ਉਹਨਾਂ 'ਚੋਂ ਜਿਹੜੇ ਜਿਉਂਦੇ ਸਨ ਉਹਨਾਂ ਅੰਦਰ ਇੱਕਦਮ ਵੀਰ ਰਸ ਆ ਗਿਆ ਜੀ ਉਹ ਸਾਰੇ ਫਿਰ ਮਾਰੋ ਮਾਰ ਹੋਣ ਲੱਗ ਪਏ ਅਲੀ ਬਖਸ਼ ਅੱਗੇ ਹੋ ਕੇ ਲੜ ਰਿਹਾ ਹੈ ਹਾਂਜੀ ਸੈਨ ਸਕਲ ਤੁਕਰਾਨੇ ਉਮੜੇ ਬਹੁਤ ਹੌਸਨ ਕੀ ਉੱਠ ਤੁੰਕਾਰ ਬੜੀ ਆਵਾਜ਼ ਆ ਰਹੀ ਹੈ ਵਿੱਚ ਹੀ ਨਗਾਰਿਆਂ ਦੀ ਵਿੱਚ ਹੀ ਗੋਲੀਆਂ ਦੀ ਜੰਗ ਯੁੱਧ ਵਿੱਚ ਬੜਾ ਰੌਲਾ ਪੈਂਦਾ ਜੀ ਹਾਂਜੀ ਹਾਥਨ ਗਹਿ ਪਤਾਕਾ ਆਵਤ ਫਰਰੇ ਸ਼ੋਰ ਦੀਏ ਤੇ ਬਸ ਵਹਿੰਦਿਆਂ ਵਹਿੰਦਿਆਂ ਬੰਦੂਕਾਂ ਚਲਾਈ ਜਾਂਦੇ ਜੀ ਜਿਹਨੂੰ ਜਿਹੜੇ ਬੰਨੇ ਕੋਈ ਵੇਖਦਾ ਮਾਰੀ ਜਾਂਦਾ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ ਤੇ ਵਿੱਚੋਂ ਮਹਾਂਪੁਰਸ਼ ਤੇ ਸੁਣ ਰਿਹਾ ਸਾਂ ਮੈਂ ਉਹਨਾਂ ਦੀ ਗੱਲ ਉਹ ਕਹਿੰਦੇ ਸੀ ਵੇਖੋ ਗੁਰੂ ਸਾਹਿਬ ਨੇ ਕਲਾ ਹੀ ਵਰਤਾਉਣੀ ਕਹਿਣ ਲੱਗੇ ਉਹ ਜਿਹੜਾ 2,000 3,000 ਆਉਂਦਾ ਸੀ ਨਾ ਉਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਸੀ ਵੀ ਸਾਡਾ ਬੰਦਾ ਕਿਹੜਾ ਤੇ ਉਹਨਾਂ ਦਾ ਕਿਹੜਾ ਜੀ ਉਹ ਆਪਣਿਆਂ ਨੂੰ ਹੀ ਮਾਰੀ ਜਾਂਦੇ ਹੁੰਦੇ ਸੀ ਗੱਜ ਕੇ ਆਖੋ ਵਾਹਿਗੁਰੂ ਆਪਣਿਆਂ ਨੂੰ ਹੀ ਮਾਰੀ ਜਾਂਦੇ ਸੀਗੇ ਜੀ ਹਾਂਜੀ ਭਈ ਜੀਤ ਮਨ ਜਾਵਤ ਮੂਰਖ ਤੁਰੰਗ ਧਵਾਏ ਪਰੇ ਇੱਕ ਸਾਰ ਤੇ ਅਲੀ ਬਖਸ਼ ਸਮਝਣ ਲੱਗ ਪਿਆ ਵੀ ਆਪਾਂ ਜੰਗ ਜਿੱਤ ਜਾਣੀ ਹੈ ਅਸੀਂ ਜੰਗ ਜਿੱਤ ਜਾਂਗੇ ਉਧਰੋਂ ਅਬਦੁਲ ਖਾਨ ਵੀ ਸਮਝਣ ਲੱਗ ਪਿਆ ਵੀ ਅਲੀ ਬਖਸ਼ ਤੇ ਕਮਾਲਾਂ ਕਰੀ ਜਾ ਰਿਹਾ ਆਪਾਂ ਜੰਗ ਜਿੱਤ ਜਾਣੀ ਹੈ ਵੇਖੋ ਉਹ ਉੱਥੇ ਬੈਠੇ ਫੁਰਨਾ ਬਣਾ ਰਿਹਾ ਅਬਦੁਲ ਖਾਨ ਵੀ ਜੰਗ ਜਿੱਤ ਜਾਣੀ ਆਪਾਂ ਇਧਰੋਂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੇ ਪੜਾਅ 'ਤੇ ਸੱਜੇ ਸਨ ਮਹਾਰਾਜ ਉੱਥੇ ਬੈਠੇ ਹੀ ਫੁਰਨਾ ਜਾਣ ਦਿਆ ਵੀ ਅਬਦੁਲ ਖਾਨ ਸੋਚ ਰਿਹਾ ਵੀ ਮੈਂ ਜੰਗ ਜਿੱਤਣੀ ਹੈ ਹਾਂਜੀ ਸ਼੍ਰੀ ਗੁਰ ਚਾਂਪ ਕਠੋਰ ਸੰਭਾਰਾ
ਬਾਨ ਪੰਚ ਕੈ ਵਿੱਚ ਬਗਰਾਏ ਤੇ ਗੱਟ ਕੇ ਆਖੋ ਵਾਹਿਗੁਰੂ ਵਾਹਿਗੁਰੂ। ਵੇਖੋ ਕਿੱਡੀ ਕਮਾਲ ਦੀ ਗੱਲ ਜੀ, ਉਹ ਫੁਰਨਾ ਹੀ ਬਣਾ ਰਿਹਾ ਜੀ, ਗੁਰੂ ਸਾਹਿਬ ਫੁਰਨਾ ਸੋਚ ਰਹੇ ਨੇ, ਉਹਦਾ ਫੁਰਨਾ ਪਤਾ ਲੱਗ ਗਿਆ। ਮਹਾਰਾਜ ਕਹਿੰਦੇ ਦੱਸੀਏ ਵੀ ਜੰਗ ਨਹੀਂ ਦਿੱਤੀ ਇਹਨਾਂ ਨੇ, ਦੱਸ ਦਈਏ ਕਹਿਣ ਲੱਗੇ। ਉਹਨੇ ਫੁਰਨਾ ਸੋਚਿਆ ਹੀ ਅਜੇ, ਇੱਧਰੋਂ ਜਿਹੜਾ ਮਹਾਰਾਜ ਨੇ ਕਮਾਨ ਟੰਗਿਆ ਸੀ ਨਾ ਆਪਦੇ ਮੋਢੇ 'ਤੇ, ਉਸੇ ਵੇਲੇ ਲਾਇਆ ਛੇਵੇਂ ਪਾਤਸ਼ਾਹ ਨੇ, ਉਸੇ ਵੇਲੇ ਹੱਥ 'ਚ ਫੜ ਲਿਆ ਜੀ। ਹਾਂਜੀ, ਐ ਚਕਾਨ ਲੱਗ ਖੱਪਰਾ ਛੋਰਿਓ ਗਇਓ ਵੀਰ ਬੇਦਤ ਅਗਵਾਏ। ਸਾਧ ਸੰਗਤ ਜੀ, ਭਾਈ ਸੰਤੋਖ ਸਿੰਘ ਉਹ ਮਾਹੌਲ ਬਣਾ ਦਿੰਦੇ, ਉਹ ਕਹਿੰਦੇ ਕਮਾਨ ਫੜ ਕੇ ਨਾ ਗੁਰੂ ਛੇਵੇਂ ਪਾਤਸ਼ਾਹ ਨੇ ਤੀਰ ਪਾਇਆ ਜੀ ਵਿੱਚ, ਅਤੇ ਤੀਰ ਕੰਨ ਤੱਕ ਖਿੱਚ ਕੇ ਲੈ ਗਏ ਜੀ। ਗੱਜ ਕੇ ਆਖੋ ਵਾਹਿਗੁਰੂ। ਇਹ ਤਾਂ ਬੇਨਤੀ ਕੀਤੀ, ਕੰਨ ਤੱਕ ਤੀਰ ਖਿੱਚ ਕੇ ਲੈ ਕੇ ਜਾਣਾ, ਬਲ ਚਾਹੀਦਾ ਹੈ, ਬਲ ਚਾਹੀਦਾ, ਕਿਤੇ ਐਵੇਂ ਕੰਨ ਤੱਕ ਡੋਰ ਚੱਲ ਜਾਂਦੀ ਹੈ ਜੀ, ਅੰਦਰ ਦੀਆਂ ਅੰਦਰਾਂ ਇਕੱਠੀਆਂ ਹੋ ਜਾਂਦੀਆਂ, ਅੰਦਰ ਦੀਆਂ ਅੰਦਰਾਂ ਜੀ, ਉਹ ਡੋਰੀ ਖਿੱਚਣ ਲੱਗਿਆਂ ਜੀ। ਗੁਰੂ ਸਾਹਿਬ ਮਹਾਰਾਜ ਨੇ ਇਹ ਕੰਨ ਤੱਕ ਖਿੱਚ ਕੇ ਤੀਰ ਛੱਡਿਆ, ਛੂ ਕਰਦਾ ਤੀਰ ਜਾ ਰਿਹਾ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ। ਗੱਜ ਕੇ ਆਖੋ ਵਾਹਿਗੁਰੂ। ਹੁਣ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਤੀਰ ਜਾ ਰਿਹਾ ਹੈ। ਹਾਂਜੀ, ਇੱਕ ਦੋ ਤੀਨ ਚਾਰ ਲੱਗ ਪੰਜ, ਪਹਿਲਾਂ ਇੱਕ ਵਿੱਚ ਗਿਆ, ਇੱਕ ਦਾ ਸਰੀਰ ਪਾਰ ਕਰਕੇ ਦੂਜੇ ਦੇ ਸਰੀਰ 'ਚ ਵੜ ਗਿਆ ਜੀ, ਦੂਜੇ ਦਾ ਪਾਰ ਕੀਤਾ, ਤੀਜੇ ਦਾ ਪਾਰ ਕਰ ਗਿਆ, ਤੀਜੇ ਤੋਂ ਬਾਅਦ ਚੌਥੇ ਦਾ। ਗੱਲ ਕੀ, ਪੰਜ ਜਣਿਆਂ ਦੇ ਸਰੀਰਾਂ ਦੇ ਅੰਦਰ ਗੁਰੂ ਜੀ ਦਾ ਤੀਰ ਪਾਰ ਕਰ ਗਿਆ ਅਤੇ ਤੀਰ ਰੁਕਿਆ ਫਿਰ ਵੀ ਨਹੀਂ ਜੀ। ਹਾਂਜੀ, ਜੋ ਸਨਮੁਖ ਤਿਸ ਭੇਦਤ ਜਾਏ, ਉਹ ਪੰਜ ਬੰਦੇ ਸਾਹਮਣੇ ਕਿਤੇ ਆ ਗਏ, ਉਹਨਾਂ ਦੇ ਭਾਗ ਚੰਗੇ ਕਹਿ ਲਓ। ਗੱਜ ਕੇ ਆਖੋ ਵਾਹਿਗੁਰੂ। ਉਹ ਪੰਜ ਬੰਦਿਆਂ ਦੇ ਭਾਗ ਚੰਗੇ ਕਹਿ ਲਓ, ਗੁਰੂ ਸਾਹਿਬ ਮਹਾਰਾਜ ਨੇ ਜਿਹੜਾ ਤੀਰ ਛੱਡਿਆ, ਪੰਜ ਬੰਦੇ ਸਾਹਮਣੇ ਆਏ, ਪੰਜਾਂ ਨੂੰ ਵਿੰਨ ਕੇ ਅੱਗੇ ਚਲੇ ਗਿਆ ਜੀ। ਹਾਂਜੀ, ਅਬਦੁਲ ਖਾਨ ਖਰੋ ਜਹਿ ਪਾਸ਼ੇ, ਹਾਂਜੀ, ਤਹਿ ਲੋ ਪਹੁੰਚਿਓ ਬ੍ਰਿੰਦਨ ਘਾਏ। ਤੇ ਗੱਜ ਕੇ ਆਖੋ ਵਾਹਿਗੁਰੂ। ਵਾਹਿਗੁਰੂ। ਜਿੱਥੇ ਅਬਦੁਲ ਖਾਨ ਖਲੋਤਾ ਸੀ ਨਾ, ਉਹਦੇ ਲਾਗੇ ਉਹਦੇ ਸੂਰਮੇ ਖਲੋਤੇ ਸੀ। ਅਬਦੁਲ ਖਲਾਨ ਖਲੋਤਾ ਸੋਚ ਰਿਹਾ ਸੀ ਵੀ ਹਰੇ ਮੈਂ ਜੰਗ ਜਿੱਤ ਗਿਆ ਹਾਂ, ਗੁਰੂ ਸਾਹਿਬ ਨੇ ਇਹੋ ਜਿਹਾ ਤੀਰ ਮਾਰਿਆ, ਪੰਜ ਬੰਦੇ ਤੇ ਮੈਦਾਨ 'ਚ ਮਾਰੇ ਜੀ, ਲਾਗੇ ਦੇ ਬੰਦੇ ਵੀ ਘਾਇਲ ਕਰ ਗਿਆ ਜੀ। ਅਬਦੁਲ ਖਾਨ ਦੇ ਲਾਗੇ ਜਿਹੜੇ ਬੰਦੇ ਖਲੋਤੇ, ਉਹ ਪੁੱਛਦਾ ਵੀ ਇਹ ਤੀਰ ਕਿਹਦਾ। ਦੱਸਣ ਵਾਲਿਆਂ ਨੇ ਦੱਸਿਆ, ਅਹੇ ਜੀ ਸੁਣਿਆ ਜੀ, ਇਹੋ ਜਿਹੇ ਤੀਰ ਤੇ ਗੁਰੂ ਦੇ ਪੱਥੇ ਵਿੱਚ ਹੁੰਦੇ ਆ। ਗੱਜ ਕੇ ਆਖੋ ਵਾਹਿਗੁਰੂ। ਆਹ ਜਿਹੜਾ ਤੀਰ ਹੈ ਨਾ, ਗੁਰੂ ਸਾਹਿਬ ਦਾ ਤੀਰ ਬੜਾ ਚੌੜਾ ਹੁੰਦਾ ਸੀ ਜੀ, ਐ ਪਿੱਛੋਂ ਚੌੜਾ ਤਾਂ ਅੱਗੋਂ ਤਿੱਖਾ। ਆਹ ਜਿਹੜਾ ਤੀਰ ਹੈ, ਇਹ ਤੇ ਗੁਰੂ ਦੇ ਕਮਾਨ 'ਚੋਂ ਆਇਆ। ਅਤੇ ਅਬਦੁਲ ਖਾਨ ਕਹਿਣ ਲੱਗਾ, ਓਹੋ ਅਜੇ ਅਸੀਂ ਜੰਗ ਨਹੀਂ ਜਿੱਤੀ। ਗੱਜ ਕੇ ਆਖੋ ਵਾਹਿਗੁਰੂ। ਉਹਦੇ ਫੁਰਨਾ ਸੋਚਿਆ ਹੀ ਸੀ ਅਤੇ ਗੁਰੂ ਸਾਹਿਬ ਮਹਾਰਾਜ ਨੇ ਉਹਦਾ ਫੁਰਨਾ ਉਸੇ ਵੇਲੇ ਨਾਸ ਕਰ ਦਿੱਤਾ ਜੀ। ਗੱਜ ਕੇ ਆਖੋ ਵਾਹਿਗੁਰੂ। ਵੇਖ ਲਓ, ਜੰਗ ਵਿੱਚ ਵੀ ਅੰਦਰ ਦੀਆਂ ਗੱਲਾਂ ਜਾਣਦੇ ਮਹਾਰਾਜ, ਕਿਹੜਾ ਕਿਹੜੀ ਗੱਲ ਸੋਚ ਰਿਹਾ ਅਤੇ ਕਿੱਥੇ ਖਲੋਤਾ ਸੋਚ ਰਿਹਾ। ਉਹ ਕਹਿਣ ਲੱਗਾ, ਓਹੋ ਗੁਰੂ ਨੇ ਤੀਰ ਮਾਰ ਕੇ ਸਾਨੂੰ ਦੱਸਿਆ ਵੀ ਅਜੇ ਆਪਾਂ ਜੰਗ ਨਹੀਂ ਦਿੱਤਿਆ, ਅਜੇ ਬੜੀ ਜੰਗ ਪਈ ਹੈ। ਹਾਂਜੀ, ਹਿਮ ਕਰ ਕੋਪ ਪ੍ਰਹਾਰੇ ਸਰ ਖਰ ਗਿਰੇ ਸੈਂਕਰੇ ਮੁਗਲ ਪਠਾਨ। ਕਹਿਣ ਲੱਗੇ ਇਸ ਤਰ੍ਹਾਂ ਗੁੱਸੇ ਵਿੱਚ ਤੀਰਾਂ ਦੇ ਵਾਰ ਕੀਤੇ ਗੁਰੂ ਸਾਹਿਬ ਨੇ, ਫਿਰ ਉਧਰੋਂ ਜੀ ਖੂਬ ਤੀਰਾਂ ਦੇ ਵਾਰ ਕੀਤੇ, ਭਾਈ ਬਿਧੀ ਚੰਦ ਜੀ ਤੀਰ ਫੜਾਈ ਜਾਣ ਮਹਾਰਾਜ, ਖਿੱਚ ਖਿੱਚ ਕੇ ਮਾਰੀ ਜਾਣ ਜੀ, ਕਿਉਂ ਅਲੀ ਬਖਸ਼ ਨੇ ਆ ਕੇ ਬਹੁਤਾ ਹੀ ਹੱਲਾ ਕਰ ਦਿੱਤਾ ਸੀ ਜੰਗ 'ਚ। ਉਹਨੂੰ ਮਹਾਰਾਜ ਕਹਿਣ ਲੱਗੇ ਅਸੀਂ ਆਪ ਸਾਂਭਾਂਗੇ। ਐਸੇ ਤੀਰਾਂ ਦੇ ਵਾਰ ਕੀਤੇ, ਕਈ ਸੈਂਕੜੇ ਪਠਾਨ ਮੁਗਲ ਗੁਰੂ ਸਾਹਿਬ ਦੇ ਤੀਰਾਂ ਦੇ ਨਾਲ ਉਹਨਾਂ ਦਾ ਭਲਾ ਹੋਇਆ ਜੀ। ਹਾਂਜੀ, ਕੋ ਮਾਰਤ ਇਹੋ ਦਿਖੀਅਤ ਨਾਹੀ ਹਮਰੇ ਵੀਰ ਕੀਨ ਗਨ ਹਾਣ। ਗੱਜ ਕੇ ਆਖੋ ਵਾਹਿਗੁਰੂ। ਵਾਹਿਗੁਰੂ। ਭਾਈ ਸੰਤੋਖ ਸਿੰਘ ਵੀ ਕਮਾਲ ਕਰਦੇ ਜੀ, ਗੁਰੂ ਸਾਹਿਬ ਨੇ ਬੜੀ ਵੱਡੀ ਇਹਨਾਂ ਕੋਲੋਂ ਸੇਵਾ ਲਈ। ਸਾਧ ਸੰਗਤ ਜੀ, ਖਾਸ ਖਾਸ ਬੰਦਿਆਂ ਨੂੰ ਪਤਾ ਵੀ ਤੀਰ ਗੁਰੂ ਦੇ ਆ ਰਹੇ ਨੇ, ਬਾਕੀ ਤਾਂ ਸੋਚਣ ਦੇ ਵੀ ਤੀਰ ਆਉਣ ਕਿੱਧਰੋਂ ਦਏ ਨੇ, ਵੇਖਣ ਤਾਂ ਕੋਈ ਡਿਆ ਨਹੀਂ ਹੈ, ਅੱਗੋਂ ਦੱਸੋ ਤੀਰ ਕਿੱਧਰੋਂ ਆ ਰਹੇ ਹਨ। ਹਾਂਜੀ, ਠਟਕ ਭਏ ਭੱਟ ਅਟਕ ਰਹੇ ਤਹਿ ਨਹਿ ਅੱਗੇ ਪੁਨ ਕੀਨ ਪਿਆ। ਕਈ ਸੂਰਮੇ ਜਿਹੜੇ ਉਹਨਾਂ ਦੇ ਸਿਪਾਹੀ, ਉਹ ਤੇ ਅੱਗੇ ਨਹੀਂ ਜਾਂਦੇ, ਅੱਗੇ ਨਹੀਂ ਜਾਣਾ, ਪਤਾ ਨਹੀਂ ਹਵਾ ਵਿੱਚੋਂ ਹੀ ਤੀਰ ਆਈ ਜਾਂਦੇ ਨੇ। ਅੱਜ ਕੇ ਆਖੋ ਵਾਹਿਗੁਰੂ। ਵਾਹਿਗੁਰੂ। ਮਰਨਾ ਅੱਗੇ ਜਾ ਕੇ ਐਡੇ ਤੇਜ਼ ਤੀਰ ਆਉਂਦੇ, ਪੰਜ ਪੰਜ ਬੰਦਿਆਂ ਦੇ ਅੰਦਰ ਜਾਈ ਜਾਂਦਾ ਇੱਕੋ ਹੀ ਤੀਰ, ਅਸੀਂ ਨਹੀਂ ਅੱਗੇ ਜਾਣਾ।
ਉਹ ਵਿਚਾਰੇ ਡਰਦੇ ਅੱਗੇ ਨਾ ਹੋਣ ਗੁਰੂ ਜੀ ਦੇ ਤੀਰਾਂ ਤੋਂ ਅੱਗੇ ਹੋ ਕੇ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਇੱਕ ਨਾ ਜੀ ਦਰਬਾਰ ਸਾਹਿਬ ਦੇ ਰਾਗੀ ਹੈਗੇ ਭਾਈ ਗੁਰਮੀਤ ਸਿੰਘ ਸ਼ਾਂਤ ਜੀ, ਉਹਨਾਂ ਨੇ ਨਾ ਜੀ ਕਿਤੋਂ ਪੜ੍ਹਿਆ, ਜਿਨ੍ਹਾਂ ਨੂੰ ਜਿਨ੍ਹਾਂ ਕੋਲੋਂ ਉਹਨਾਂ ਕੀਰਤਨ ਸਿੱਖਿਆ, ਬੜੇ ਤਰ੍ਹਾਂ ਦੀ ਵਿੱਦਿਆ ਹੈ, ਬੜੇ ਤਰ੍ਹਾਂ ਦੀ, ਜਿਨ੍ਹਾਂ ਕੋਲੋਂ ਉਹਨਾਂ ਕੀਰਤਨ ਸਿੱਖਿਆ ਉਹਨਾਂ ਕਵਿਤਾ ਇੱਕ ਲਿਖੀ ਸੀ ਗੁਰੂ ਸਾਹਿਬ ਦੇ ਤੀਰਾਂ ਉੱਤੇ ਦੀ, ਗੱਜ ਕੇ ਆਖੋ ਵਾਹਿਗੁਰੂ। ਕਿਤੇ ਸਮਾਂ ਬਣਿਆ ਅਤੇ ਉਹ ਸੁਣਾਉਣ ਦਾ ਮੌਕਾ ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਉਹ ਲਿਖਦਾ ਹੈ ਵੀ ਛਣਕਾਰ ਨਿਰਾਲੇ ਤੀਰਾਂ ਦੀ, ਗੱਜ ਕੇ ਆਖੋ ਵਾਹਿਗੁਰੂ। ਬਸ ਨਿਰਾਲੇ ਤੀਰ ਕਿਵੇਂ ਜਾਂਦੇ ਨੇ ਉਹ ਸਾਰਾ ਕੁਝ ਗਾ ਕੇ ਸੁਣਾਉਂਦੇ, ਠਿੱਪ ਠਿੱਪ ਕਰਦੇ, ਛੂੰ ਛੂੰ ਕਰਦੇ, ਉਹ ਸਾਰੀ ਗੱਲ ਦੱਸਦੇ ਜੀ। ਹੁਣ ਉਹਨਾਂ ਦੇ ਸਿਪਾਹੀ ਅੱਗੇ ਹੋਣ ਨਹੀਂ ਦੇ, ਉਹ ਕਹਿੰਦੇ ਹਵਾ ਚੋਂ ਤੀਰ ਆਈ ਜਾਂਦੇ ਨੇ, ਮਰਨਾ ਅੱਗੇ ਜਾ ਕੇ। ਹਾਂਜੀ, ਤਬ ਨਾਨੋ ਕੀ ਦਿਸ਼ਾ ਦੇਖ ਕਰ ਦਇਆ ਦ੍ਰਿਸ਼ਟ ਤੇ ਹੁਕਮ ਬਖਾਣ। ਮਹਾਰਾਜ ਨੇ ਵੇਖਿਆ ਵੀ ਅੱਧੇ ਅੰਕ ਦਾ ਤੇ ਭਲਾ ਹੋ ਗਿਆ 2000 ਵਿੱਚੋਂ, ਫਿਰ ਲਾਗੇ ਖਲੋਤੇ ਸਨ ਭਾਈ ਨਾਨੋ ਜੀ। ਮਹਾਰਾਜ ਭਾਈ ਨਾਨੋ ਜੀ ਨੂੰ ਕਹਿਣ ਲੱਗੇ, ਭਾਈ ਨਾਨੋ ਜੀ ਹੁਣ ਤੁਸੀਂ ਜਾਓ। ਕਹਿਣ ਲੱਗੇ, ਹਾਂਜੀ ਅਲੀ ਬਖਸ਼ ਇਹੋ ਆਗੇ ਆਵਤ ਤੋਹੇ ਹੱਥ ਤੇ ਅਬ ਮ੍ਰਿਤੂ ਹੋਏ। ਗੱਜ ਕੇ ਆਖੋ ਵਾਹਿਗੁਰੂ। ਆਹ ਜਿਹੜਾ ਅਲੀ ਬਖਸ਼ ਜੰਗ ਵਿੱਚ ਬੜਾ ਭੁੜਕ ਰਿਹਾ ਨਾ, ਬੜਾ ਉਤਪਾਤ ਮਚਾਇਆ ਇਹਨੇ, ਇਹਨੂੰ ਮਾਰਨ ਦੀ ਡਿਊਟੀ ਤੁਹਾਡੀ ਹੈ। ਕਹਿਣ ਲੱਗੇ, ਥਾਪੜਾ ਦੇ ਕੇ ਗੁਰੂ ਸਾਹਿਬ ਤੋਰ ਰਹੇ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਮਹਾਰਾਜ ਕਹਿੰਦੇ ਇਹਨੂੰ ਮਾਰਨ ਦੀ ਡਿਊਟੀ ਤੁਹਾਡੀ, ਤੁਸੀਂ ਇਹਨੂੰ ਮਾਰਨਾ, ਜਿਵੇਂ ਮਥੁਰਾ ਭੱਟ ਜੀ ਦੀ ਲਾਈ ਸੀ ਨਾ ਬੈਰਮ ਖਾਨ ਨੂੰ ਮਾਰਨ ਦੀ। ਕਹਿਣ ਲੱਗੇ ਇਹਨੂੰ ਤੁਸੀਂ ਮਾਰਨਾ। ਹਾਂਜੀ, ਤੁਪਕ ਅਚੂਕ ਚਲਾਵਤ ਚੌਕਸ ਬਚੋ ਆਪ ਲਿਹੋ ਪਰੋਏ। ਮਹਾਰਾਜ ਕਹਿਣ ਲੱਗੇ ਬੜਾ ਸ਼ਾਤਰ ਚ ਅਲੀ ਬਖਸ਼, ਤੁਸੀਂ ਤਲਵਾਰ ਵੀ ਚਲਾਉਣੀ ਹੈ, ਬੰਦੂਕ ਵੀ ਚਲਾਉਣਾ, ਨੇਜਾ ਵੀ ਚਲਾਉਣਾ, ਪਰ ਆਪਣੇ ਆਪ ਨੂੰ ਵੀ ਬਚਾਉਣਾ। ਕਹਿਣ ਲੱਗੇ ਹਾਂਜੀ, ਸੁਣ ਸਤਿਗੁਰ ਤੇ ਨਾਨੋ ਤੇਹ ਸ਼ਿਨ ਤਨੁਖ ਸੰਭਾਰਿਓ ਨਿਸਠੁਰ ਜੋਏ। ਸਾਧ ਸੰਗਤ ਜੀ, ਭਾਈ ਨਾਨੋ ਜੀ ਨੂੰ ਚਾਅ ਚੜ ਗਿਆ, ਵੇਖੋ ਅਬਦੁਲ ਖਾਨ ਵਾਂਗੂ ਦਬਕਾ ਨਹੀਂ ਮਾਰਨਾ ਪਿਆ ਵੀ ਰੋਟੀਆਂ ਖਾ ਕੇ ਪਿੱਛੇ ਬੈਠੇ ਆਓ ਅੱਗੇ ਹੋ ਕੇ ਹੁਣ ਲੜੋ। ਹਾਂਜੀ, ਸਿੱਖ ਤਿਆਰ ਖਲੋਤੇ ਸਨ ਵੀ ਗੁਰੂ ਸਾਹਿਬ ਸਾਨੂੰ ਹੁਕਮ ਤੇ ਕਰਨ। ਸਾਧ ਸੰਗਤ ਜੀ, ਭਾਈ ਨਾਨੋ ਜੀ ਨੂੰ ਚਾਹ ਚੜ ਗਿਆ, ਸਜਾਏ ਸ਼ਸਤਰ ਤੇ ਉਸੇ ਵੇਲੇ ਤੁਰ ਪਏ ਜੀ। ਹਾਂਜੀ, ਘੋਰਾ ਪ੍ਰੇਰਤ ਹੇਰਤ ਰਿਪ ਕੋ ਅੱਗੇ ਗਏ ਵੀਰ ਬੱਡ ਸੋਏ। ਤੇ ਆਪਣੇ ਘੋੜੇ ਨੂੰ ਪ੍ਰੇਰਦੇ ਹੋਏ ਘੋੜੇ ਦੀ ਲਗਾਮ ਖਿੱਚੀ, ਚੱਲ ਭਾਈ ਚੱਲੀਏ, ਗੁਰੂ ਜੀ ਦਾ ਹੁਕਮ ਹੈ। ਤੇ ਸਾਧ ਸੰਗਤ ਜੀ, ਜੰਗ ਦੇ ਮੈਦਾਨ ਵਾਲੇ ਪਾਸੇ ਭਾਈ ਨਾਨੋ ਜੀ ਤੁਰ ਪਏ। ਹਾਂਜੀ, ਵੀਰਨ ਪਰ ਤੀਰਨ ਕੀ ਬਰਖਾ ਕੰਨ ਸੰਸਰ ਕਰਤਾ ਇੱਕ ਬਾਰ। ਗੱਜ ਕੇ ਆਖੋ ਵਾਹਿਗੁਰੂ। ਇਹ ਸਾਰੇ ਗੁਣ ਨੇ ਜੀ। ਹੁਣ ਗੱਲ ਇਹ ਹੈ, ਬੰਦਗੀ ਕਰਨਾ ਤੇ ਮੁੱਖ ਕੰਮ ਹੈ ਹੀ ਹੈ ਜੀ ਸਾਡਾ, ਇਹਦੇ ਤੋਂ ਬਗੈਰ ਤੇ ਗੁਜ਼ਾਰਾ ਨਹੀਂ ਹੈਗਾ। ਸੱਚੀ ਗੱਲ ਹੈ, ਗੁਰੂ ਸਾਹਿਬ ਕਿਰਪਾ ਕਰਨ, ਦਇਆ ਕਰਨਾ। ਇਹ ਵੀ ਵਾਹਿਗੁਰੂ ਨੇ ਕਲਾਵਾਂ ਦਿੱਤੀਆਂ ਨੇ, ਨੇਜਾ ਚਲਾਉਣਾ, ਤਲਵਾਰ ਚਲਾਉਣੀ, ਤੀਰ ਚਲਾਉਣੇ। ਭਾਈ ਸੰਤੋਖ ਸਿੰਘ ਜੀ ਲਿਖਦੇ ਵੀ ਭਾਈ ਨਾਨੋ ਜੀ ਤੀਰ ਅੰਦਾਜ਼ ਬੜੇ ਸਨ ਜੀ, ਬਸ ਅਜੇ ਰਾਹ ਵਿੱਚ ਹੀ ਹੈ ਜੀ, ਤੇ ਦੁਸ਼ਟਾਂ ਉੱਤੇ ਤੀਰਾਂ ਦਾ ਮੀਂਹ ਵਰਸਾ ਦਿੱਤਾ ਜੀ ਇਹਨਾਂ ਨੇ। ਹਾਂਜੀ, ਸੰਗ ਤੀਨ ਸਹਿ ਸਿੱਖ ਸਮੁਖ ਭੈ ਛੁੱਟੀ ਤੁਫੰਗਣ ਸਲਕ ਉਧਾਰ। 300 ਸਿੱਖ ਭਾਈ ਸਾਹਿਬ ਜੀ ਆਪਣੇ ਨਾਲ ਲੈ ਕੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਕੁਝ ਸਿੱਖ ਘੋੜਿਆਂ ਤੇ ਨੇ, ਕੁਝ ਪੈਦਲ ਨੇ, ਭੱਜੇ ਹੀ ਜਾਂਦੇ ਜੰਗ ਦੇ ਮੈਦਾਨ ਵੱਲ। ਹਾਂਜੀ, ਕਰ ਹੱਲਾ ਬੱਡ ਮੇਲ ਕੁਲਾਹਲ ਸ਼ਬਦ ਤੜਾ ਪੜ ਉੱਠ ਤੜਕਾਰ। ਹੱਲਾ ਕਰਕੇ, ਗੱਜ ਕੇ ਆਖੋ ਵਾਹਿਗੁਰੂ। ਇਹ ਨਿਹੰਗ ਸਿੰਘਾਂ ਦਾ ਬੋਲਾ ਜੀ, ਹੱਲਾ ਕਰਨਾ, ਹੱਲੇ ਦਾ ਅਰਥ ਹੈ ਛੇਤੀ ਕਰਕੇ। ਉਹ ਕਿਤੇ ਚਾਹ ਪੀਣੀ ਤੇ ਮੈਂ ਆਪਦੇ ਘਰ ਬਿਆਂ ਨੂੰ ਕਹਿ ਬੈਠਾ ਵੀ ਹੱਲਾ ਕਰਿਓ ਜਰਾ। ਉਹ ਵਿਚਾਰੇ ਬੜੇ ਹੈਰਾਨ ਹੋ ਗਏ ਵੀ ਹੁਣ ਅਸੀਂ ਕੀ ਕਰੀਏ। ਉਹ ਮੈਂ ਕਿਹਾ ਹੱਲਾ ਕਰੋ, ਛੇਤੀ ਬਣਾਓ। ਉਹਨਾਂ ਨੂੰ ਦੱਸਣਾ ਪਿਆ, ਕਹਿਣ ਲੱਗੇ ਚਾਹ ਤੇ ਬਣ ਚੱਲੀ ਤੇ ਇਹ ਦੱਸੋ ਵੀ ਹੱਲਾ ਕੀ ਹੁੰਦਾ। ਉਹਨਾਂ ਨੂੰ ਆਖਿਆ ਵੀ ਹੱਲਾ ਹੁੰਦਾ ਛੇਤੀ ਕਰੋ। ਗੱਜ ਕੇ ਆਖੋ ਵਾਹਿਗੁਰੂ। ਛੇਤੀ ਛੇਤੀ ਗਏ, ਜਾ ਹਮਲਾ ਬੋਲ ਦਿੱਤਾ ਜੀ ਅੱਗੇ। ਹਾਂਜੀ, ਵਧੇ ਪਠਾਨ ਦੜਾ ਦੜ ਗੇਰੇ ਤਾਰੇ ਉੱਪਰ ਮਰ ਮਰੇ ਜੁਝਾਰ। ਸਾਧ ਸੰਗਤ ਜੀ, ਭਾਈ ਨਾਨੋ ਜੀ ਦੇ ਤੀਰਾਂ ਨੇ ਬੜੇ ਪਠਾਣਾਂ ਨੂੰ ਮਾਰਿਆ, ਬੜੇ ਪਠਾਣਾਂ ਨੂੰ ਮਾਰਿਆ ਹੈ, ਸਵਾਉਂਦੇ ਗਏ ਜੀ ਤੀਰ ਉਹਨਾਂ ਦੇ। ਹਾਂਜੀ, ਅਲੀ ਬਖਸ਼ ਕੋ ਤੱਕ ਕਰ ਨਾਨੋ ਤੀਖਣ ਪੀਖਣ ਬਾਣ ਨਿਕਾਰ। ਗੱਜ ਕੇ ਆਖੋ ਵਾਹਿਗੁਰੂ।
अली बख्श जिन्हें बड़ा रौला पाया ही जंग विच जी, जिहड़ा बड़ा समझदा ही अपने आप नूं सूरमा, गज के आखो वाहेगुरु वाहेगुरु। हाँ जी, इस गुरु किसे क्यों पिछों ड्यूटी जो लगी ही इसे नूं मारना मुख रूप विच, वह अपनी कमान चों वाहेगुरु पत्थे चों तीर कढ़िया, कमान तो सजाया भी अली बख्श नूं मारना पा। हाँ जी, जिस ते जीवत रहे ना शत्रु बागो ठाए दुराए अगार, गज के आखो वाहेगुरु। कहन लगे गुरु साहब ने चेचा हुक्म लाया इनू मारन दा, इस करके जीवत रहन दा प्रयोजन हुण इको ही है, जिउंदे रहन दा मतलब है अली बख्श नूं मारना जी। हाँ जी, सनमुख होवै कर ऐंच कान लग, अली बख्श पिख तुपक संभार। ऐ सामने खलोगे जी जाके, वह घोड़े ते ने भाई साहब भी घोड़े ते ने, दोवें सूरमे घोड़े ते ने, ते ऐ सामने जाके ऐ तीर खिंच लिया जी। हाँ जी, तैयार करन लाग्यो तब तूरन, तोरा जरियो पलीते तार। उधरों अली बख्श कहन लगा मैं आपदी बंदूक चलावा, भाई साहब कहन मैं अपना तीर चलावा, दोवां नूं चेती है हुण मरेगा वो जेड़ा छेती कम कर लेगा। गज के आख वाहेगुरु वाहेगुरु, बचेगा वो जेड़ा छेती कम कर लेगा। हाँ जी, वो तलो बंदूक चलाउण दी तैयारी च है, भाई साहब तीर चलाउण दी तैयारी च ने। हाँ जी, तैयार करत ही रहे मंद मत, इतने मेहनानो बलवान। गज के आख वाहेगुरु, भाई संतोख सिंह जी कहिंदे कहिंदे ओ मूर्ख बंदूक चला तैयारी करता रह गया। कहन लगे इन्ने विच बलवान सूरमे गुरु साहब दे थापे होए भाई नानो जी। हाँ जी, तकियो तुंड दर खपरा छोरियो, गयो सर्प के होहे समान। बस ऐ तीर खिच के मारिया, कहन लगे सप दियां जिवें बाजां होंदियां ना छू छू, कहन लगे छू छू करदा भाई साहब दा तीर अगे जा रहा जी। हाँ जी, तरी शिशत बंदूक रही कर, बरमी जिम पर विषय मुख बाण। गज के आखो वाहेगुरु, ते कहन लगे ओदी छाती दे विच तीर वज्जिया, ते बंदूक थले डिग गई थी, बंदूक थले ही डिग गई थी, वह थले ही रह गई थी। हाँ जी, सात संगत जी, जे को सर संध जन ऊपर फिर उल्टो तिसे लगा वैगो। हाँ जी, ये तो बेचारा जे संधन ही दिया सी, निशाना साधन ही दिया सी, गुरु साहब ने आशीर्वाद जो दिता ही भाई भाई साहब नू, भाई नानो जी नू, वो आशीर्वाद इन्ना काम किया, इन्ना काम किया भी सात संगत जी बंदूक थले ही रह गई, तो बेचारा मर गया जी। हाँ जी, गिरे ओ तुरंग ते खाए पवारी, एंदो परे ओ जंग के थान। वांटनी खा के घोड़े तो थले डिग गया जी, ते जंग दे मैदान विच पया, वेख लो आउंदे किन्ने हंकार नाल सन जी, बड़े हंकार नाल आउंदे सी। ओ जिहड़ा बलवंड खां पहला मारिया भाई कल्याणा जी ने, ओ ते कहिंदा है भी गुरु नूं ही मार देना। गज के आख वाहेगुरु, एडा मूर्ख, एडा मूर्ख बंदा जी हैं, ਉਹ ਵੀ ਮਰਿਆ ਪਿਆ ਤੇ ਹੁਣ ਅਲੀ ਬਖਸ਼ ਵੀ ਮਰਿਆ ਪਿਆ, ਤੇ ਉਹ ਮਾਰੇ ਫਿਰ ਸਿਰ ਨੂੰ ਹੱਥ ਜੀ, ਆਪਣੀ ਜਾਨ ਨੂੰ ਰੋਵੇ ਅਬਦੁਲ ਖਾਨ ਵੀ ਮੈਂ ਐਵੇਂ ਹੀ ਰਤਨ ਚੰਦ ਤੇ ਕਰਮ ਚੰਦ ਦੀਆਂ ਗੱਲਾਂ 'ਚ ਆ ਗਿਆ, ਇੰਨੇ ਕੀਮਤੀ ਸੂਰਮੇ ਮਰੀ ਜਾਂਦੇ ਸਾਡੇ। ਹਾਂਜੀ, ਅਲੀ ਬਖਸ਼ ਕੋ ਮਾਰ ਲੀਨ ਜਬ, ਸਭ ਅਵਲੋਕਤ ਜੀਅਤ ਪਠਾਨ। ਤੇ ਕਹਿਣ ਲੱਗੇ ਜਦੋਂ ਭਾਈ ਨਾਨੋ ਜੀ ਨੇ ਅਲੀ ਬਖਸ਼ ਨੂੰ ਮਾਰਿਆ, ਬਾਅਦ ਚੋਂ ਦੂਜੇ ਪਠਾਣਾ ਵੱਲ ਵੇਖਿਆ ਵੀ ਉਹ ਵੀ ਸਾਰੇ ਪਏ ਨੇ। ਹਾਂਜੀ, ਤਰਿਓ ਤਰਾਸ ਕੁਛ ਪਾਸੇ ਹਟ ਗਏ, ਸਿੱਖ ਅਰੜੇ ਬੜ ਬਲਵਾਨ। ਤੇ ਕਈ ਤੇ ਵਿਚਾਰੇ ਵਾਪਸ ਭੱਜਣ ਦੀ ਤਿਆਰੀ ਕਰਨ ਲੱਗ ਪਏ ਵੀ ਜਿਹਨੇ ਸਾਡੇ ਅਲੀ ਬਖਸ਼ ਨੂੰ ਮਾਰਿਆ ਹੁਣ ਸਾਡਾ ਕੀ ਹਾਲ ਕਰੇਗਾ, ਹੈਂ ਇਹ ਤੇ ਬੜਾ ਕੋਈ ਸੂਰਮਾ ਜਥੇਦਾਰ ਜਰਨੈਲ ਲੱਗਦਾ, ਉਹਨੇ ਸਾਡੇ ਏਡੇ ਵੱਡੇ ਬੰਦੇ ਨੂੰ ਮਾਰਤਾ, ਹੁਣ ਸਾਡਾ ਕੀ ਬਣਨਾ। ਹਾਂਜੀ, ਐਂ ਚ ਕਿਰਪਾਨੇ ਲਈ ਮਹਾਨੇ, ਸ਼ਸਤਰ ਹਾਨੇ ਬਡ ਰਣ ਠਾਨ। ਤੇ ਉਹ ਪਿੱਛੇ ਪਿੱਛੇ ਵਿਚਾਰੇ ਜੰਗ ਕਰਦੇ ਰਹੇ ਤਲਵਾਰਾਂ ਫੜ ਕੇ, ਉਹਨੂੰ ਵੀ ਵਿਖਾਉਣਾ ਅਬਦੁਲ ਖਾਨ ਨੂੰ ਵੀ ਲੜਨ ਰਹੇ ਆ, ਉਹ ਵਿਚਾਰੇ ਆਪਸ ਵਿੱਚ ਮਾੜੀਆਂ ਮੋਟੀਆਂ ਤਲਵਾਰਾਂ ਜਿਹੀਆਂ ਕੜਕਾਉਂਦੇ ਰਹੇ, ਗਾਂਹ ਨਾ ਵਧੇ ਕੋਈ ਜੀ। ਹਾਂਜੀ, ਅਲੀ ਸ਼ੈਨ ਕੋ ਜਬ ਇਹ ਬਿਲੋਕਾ, ਚਹਿਰੋ ਕਾ ਤਬ ਅਬਦੁਲ ਖਾਨ। ਸਾਧ ਸੰਗਤ ਜੀ,
ਉਹ ਹੁਣ ਵੇਖ ਰਿਹਾ ਵੀ ਅਬਦੁਲ ਖਾਨ ਵੀ ਮੇਰੀ ਫੌਜ ਪੈ ਗਈ ਢਿੱਲੀ। ਗੱਜ ਕੇ ਆਖੋ ਵਾਹਿਗੁਰੂ। ਤੇ ਸੰਗਤ ਜੀ ਹੁਣ ਮਾਰੇ ਮੱਥੇ ਨੂੰ ਹੱਥ ਜੀ, ਹੁਣ ਮਾਰੇ ਮੱਥੇ ਨੂੰ ਹੱਥ ਵੀ ਮੈਂ ਕਿਉਂ ਮਾੜੀ ਸੰਗਤ ਕੀਤੀ। ਫਿਰ ਬੇਨਤੀ 'ਚ ਦੋ ਟਾਈਮ ਵਾਹਿਗੁਰੂ, ਕੁਝ ਸਮੇਂ ਦੀ ਮਾੜੀ ਸੰਗਤ ਹੋ ਗਈ ਅਤੇ ਵਿਚਾਰਾ ਗੁਰੂ ਸਾਹਿਬ ਉੱਤੇ ਹਮਲਾ ਕਰਨ ਲਈ ਤਿਆਰ ਹੋ ਗਿਆ। ਹੁਣ ਲਵੇ ਸਵਾਦ ਜੀ, ਹੁਣ ਵਿਚਾਰਾ ਬਹੁਤਾ ਹੀ ਦੁਖੀ ਹੋ ਰਿਹਾ ਵੀ ਮੈਂ ਉਹਨਾਂ ਮੂਰਖਾਂ ਦੀ ਕਿਉਂ ਉਹਨਾਂ ਦੀ ਗੱਲ ਵਿੱਚ ਆ ਗਿਆ। ਕਰਮ ਚੰਦ ਅਤੇ ਰਚਨ ਚੰਦ ਦੀ ਕਿਉਂ ਗੱਲ ਮੰਨੀ? ਜੇ ਮੈਂ ਗੱਲ ਨਾ ਮੰਨਦਾ ਮੈਂ ਆਪਦੇ ਜਲੰਧਰ ਵਿੱਚ ਸੁੱਖ ਸ਼ਾਂਤੀ ਨਾਲ ਵਸਣ ਤੇ ਆਉਣਾ ਸੀ, ਕਿੱਥੇ ਇਹਨਾਂ ਨਾਲ ਜੰਗ ਲੈ ਬੈਠਾ। ਹਾਂਜੀ, ਹੋਤੋ ਇਮਾਮ ਬਖਸ਼ ਤਬ ਨੇਰੇ ਕਹਿਓ ਕ੍ਰੋਧ ਤੇ ਕਹਾਂ ਪਿਖੰਤ। ਲਾਗੇ ਖਲੋਤਾ ਸੀ ਇਮਾਮ ਬਖਸ਼ ਜੀ, ਬੜੇ ਗੁੱਸੇ ਵਿੱਚ ਆ ਕੇ ਇਹਨੂੰ ਇਹਨੇ ਉਹਨੂੰ ਆਖਿਆ। ਹਾਂਜੀ, ਗੁਰ ਤੇ ਤੁਰਕ ਤਰਾਸ ਔਰ ਧਰ ਕਰ। ਕਹਿਣ ਲੱਗਾ ਸੁਣ ਲੈ ਇਮਾਮ ਬਖਸ਼, ਗੁਰੂ ਕੋਲੋਂ ਤੇ ਗੁਰੂ ਦੇ ਸਿੱਖਾਂ ਕੋਲੋਂ ਸਾਡੀਆਂ ਫੌਜਾਂ ਡਰ ਗਈਆਂ ਹੀ। ਕਹਿਣ ਲੱਗਾ ਉਹ ਇਹੋ ਹੀ ਬੋਲੀ ਬੋਲਣੀ, ਸਾਡੇ ਤੇ ਸਤਿਗੁਰੂ ਜੀ ਨੇ, ਸਾਡੇ ਤੇ ਮਾਲਕ ਨੇ, ਸਾਡੀ ਤੇ ਪ੍ਰਾਣਾਂ ਦੇ ਆਧਾਰ ਨੇ ਗੁਰੂ ਹਰਗੋਬਿੰਦ ਸਾਹਿਬ। ਪਰ ਉਹਨੇ ਇਹੋ ਕਹਿਣਾ ਸੀ। ਕਹਿਣ ਲੱਗਾ ਸੁਣ ਲਾ ਭਰਾਵਾ, ਫੌਜ ਸਾਡੀ ਗਈ ਉਹ ਡਰ। ਹਾਂਜੀ, ਤਾਵਤ ਆਵਤ ਅਯੁੱਧਵੰਤ। ਕਿਉਂ? ਉਹ ਬਸ ਭੱਜੇ ਹੀ ਆਉਂਦੇ ਤੇ ਬੜੇ ਨਿਪੁੰਨ ਨੇ, ਬੜੇ ਨਿਪੁੰਨ। ਕਿਉਂ ਨਿਪੁੰਨ ਨੇ? ਕਿਉਂਕਿ ਉਹਨਾਂ ਦੇ ਸਿਰ 'ਤੇ ਗੁਰੂ ਦਾ ਹੱਥ ਹੈ। ਗੱਜ ਕੇ ਆਖੋ ਵਾਹਿਗੁਰੂ। ਬਸ ਆਹ ਗੱਲ ਨੂੰ ਚੇਤਾ ਰੱਖਣਾ ਸੰਗਤ ਜੀ, ਕੋਈ ਵੀ ਕੰਮ ਕਰੀਏ ਸਿਰ 'ਤੇ ਗੁਰੂ ਜੀ ਦਾ ਹੱਥ ਹੋਣਾ ਚਾਹੀਦਾ, ਸਿਰ 'ਤੇ ਗੁਰੂ ਜੀ ਦਾ ਹੱਥ ਹੋਣਾ ਚਾਹੀਦਾ। ਫਿਰ ਲੋਕ ਆਪੇ ਹੱਥ ਜੋੜੀ ਜਾਂਦੇ ਜੀ ਅੱਗੇ। ਉਹ ਕਹਿਣ ਲੱਗਾ ਵੀ ਪਤਾ ਨਹੀਂ ਕੀ ਗੱਲ ਆਈ ਜਾਂਦੇ, ਇੱਕ ਇੱਕ ਬੰਦਾ ਸਾਡੇ ਕਈਆਂ ਨੂੰ ਮਾਰੀ ਜਾਂਦਾ। ਹਾਂਜੀ, ਲੈ ਨਿਜ ਲਸ਼ਕਰ ਸਨਮੁਖ ਵੈ ਕਰ ਮਾਰੋ ਸਿੱਖਣ ਕੋ ਬਲਵੰਤ। ਹੁਣ ਇਮਾਮ ਬਖਸ਼ ਤੂੰ ਹੀ ਮੇਰੀ ਇੱਜ਼ਤ ਰੱਖ ਲੈ, ਜਾ। ਕਹਿਣ ਲੱਗਾ ਜਾ ਕੇ ਸਿੱਖਾਂ ਨੂੰ ਮਾਰ। ਹਾਂਜੀ, ਭਾਗੇ ਕਹਾਂ ਜਾਹੋਗੇ ਮੂਰਖ ਮੋਰਹ ਸਕਲ ਧੀਰ ਧਰ ਜਾਂ। ਜਿਹੜੀਆਂ ਫੌਜਾਂ ਮੁੜ ਰਹੀਆਂ ਨੇ ਵਾਪਸ, ਉਹਨਾਂ ਫੌਜਾਂ ਨੂੰ ਕਹਿ ਵੀ ਕਿੱਥੇ ਹੁਣ ਭੱਜ ਕੇ ਵਾਪਸ ਚੱਲੇ, ਹੁਣ ਲੜਨ ਦਾ ਸਮਾਂ ਹੈ। ਜਾ ਕੇ ਫੌਜਾਂ ਨੂੰ ਵੀ ਪ੍ਰੇਰ, ਸਾਧ ਸੰਗਤ ਜੀ ਇੱਥੋਂ ਤੱਕ ਹੁਣ ਇਮਾਮ ਬਖਸ਼ ਵਿਚਾਰਾ ਬਦੋ ਰੋਟੀ, ਉਹਨੂੰ ਜਾਣਾ ਪੈਣਾ, ਪਤਾ ਵੀ ਮੈਨੂੰ ਮਰਨਾ ਤੇ ਮੈਨੂੰ ਵੀ ਪੈਣਾ ਜੀ। ਹਾਂਜੀ, ਦੋ ਤਿੰਨ ਦਿਨ ਜੰਗ ਦੀ ਕਥਾ ਚੱਲਣੀ ਹੈ। ਦਾਸ ਕੋਸ਼ਿਸ਼ ਕਰੇਗਾ ਵੀ ਛੇਤੀ ਛੇਤੀ, ਜਿਸ ਤਰੀਕੇ ਨਾਲ ਭਾਈ ਸੰਤੋਖ ਸਿੰਘ ਜੀ ਨੇ ਲਿਖੀ ਹੈ, ਪ੍ਰੇਮ ਸਹਿਤ ਆਪ ਜੀ ਸੁਣ ਲਓ। ਅਤੇ ਸਤਿ ਸੰਗਤ ਜੀ, ਆਪਾਂ ਗੁਰੂ ਸਾਹਿਬ ਕੋਲੋਂ ਅਰਦਾਸ ਕਰਨੀ, ਸੱਚੇ ਪਾਤਸ਼ਾਹ ਸਾਡੇ ਸਿਰ 'ਤੇ ਵੀ ਮੇਰਾ ਭਰਿਆ ਹੱਥ ਰੱਖੋ। ਗੱਜ ਕੇ ਆਖੋ ਵਾਹਿਗੁਰੂ। ਮੇਰਾ ਭਰਿਆ ਹੱਥ ਆਖਿਓ, ਮੇਰਾ ਭਰਿਆ ਜੀ ਮਹਾਰਾਜ, ਸਾਡੇ ਸਿਰ 'ਤੇ ਮੇਰਾ ਭਰਿਆ ਹੱਥ ਰੱਖੋ, ਸਾਨੂੰ ਆਪਣੇ ਜਿਵੇਂ ਉਹਨਾਂ ਸਿੱਖਾਂ ਨੂੰ ਪਿਆਰ ਕੀਤਾ ਸਾਨੂੰ ਵੀ ਪਿਆਰ ਕਰੋ। ਇੱਕ ਅੱਧੇ ਦੁਸ਼ਟ ਸੋਧਣ ਦੀ ਸੇਵਾ ਤੁਹਾਡੇ ਕੋਲੋਂ ਵੀ ਲੈ ਲਿਓ। ਅੱਜ ਕੇ ਆਖੋ ਵਾਹਿਗੁਰੂ। ਹੈਂ, ਕਿਉਂ ਜੰਗ ਦੀ ਕਥਾ ਕਰਕੇ ਜੋਸ਼ ਨੂੰ ਆ ਜਾਂਦਾ ਬੰਦੇ ਅੰਦਰ। ਹੈਂ, ਇੱਕ ਅੱਧਾ ਸੋਧਣਾ ਹੋਵੇ ਤੇ ਮਹਾਰਾਜ ਸਾਡੀ ਵੀ ਸੇਵਾ ਲਾਇਓ, ਜੇ ਤੁਸੀਂ ਕਿਰਪਾ ਕਰੋ ਤੇ ਪਤਾ ਨਹੀਂ ਕਿੰਨੇ ਕੁ ਦੁਸ਼ਟ ਸੋਧ ਦੀਏ। ਹੈਂ ਮਹਾਰਾਜ, ਸਾਡੇ ਸਿਰ 'ਤੇ ਹੱਥ ਰੱਖੋ। ਗੱਜ ਕੇ ਆਖੋ ਵਾਹਿਗੁਰੂ। ਡੋਲੀਏ ਨਾ ਕਦੀ ਵੀ ਮਹਾਰਾਜ, ਡੋਲੀਏ ਨਾ, ਅਡੋਲਤਾ ਬਣੀ ਰਵੇ। ਕਿਉਂ? ਅਡੋਲਤਾ ਕਦੋਂ ਬਣੇਗੀ? ਜਦੋਂ ਤੁਹਾਡਾ ਹੱਥ ਹੋਏਗਾ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ। ਨਾਨਕ ਦੇ ਕਰ ਹੱਥ, ਨਾਨਕ ਦੇ ਕਰ ਹੱਥ, ਹੁਣ ਇਹਦੇ ਤੋਂ ਅੱਗੇ ਜਿਹੜਾ ਪ੍ਰਸੰਗ ਹੈ ਉਹ ਆਪਾਂ ਫਿਰ ਕੱਲ੍ਹ ਨੂੰ ਸਰਵਣ ਕਰਾਂਗੇ। ਗੁਰੂ ਸਾਹਿਬ ਸੱਚੇ ਪਾਤਸ਼ਾਹ ਦੇ ਸਿੱਖਾਂ ਦੇ ਸਿਰ 'ਤੇ ਗੁਰੂ ਜੀ ਦਾ ਹੱਥ ਹੈ, ਅਤੇ ਜੇ ਉਹ ਸ਼ਹੀਦ ਵੀ ਹੋ ਰਹੇ ਨੇ ਬਹੁਤ ਕੁਝ ਪ੍ਰਾਪਤ ਕਰ ਰਹੇ ਨੇ। ਅਤੇ ਸਾਧ ਸੰਗਤ ਜੀ ਉਧਰੋਂ ਵਿਚਾਰਾ ਸਿਰ ਨੂੰ ਹੱਥ ਮਾਰ ਰਿਹਾ ਵੀ ਕਿਉਂ ਪੰਗਾ ਲੈ ਬੈਠੇ। ਗੱਜ ਕੇ ਆਖ ਵਾਹਿਗੁਰੂ। ਪੰਗਾ ਹੀ ਹੈ, ਹੋਰ ਕੀ ਹੈ ਜੀ, ਕਿਉਂ ਇੰਨੇ ਵੱਡਿਆਂ ਨਾਲ ਮੱਥਾ ਲਾ ਬੈਠੇ। ਪਰ ਉੱਧਰ ਭਾਈ ਕਲਿਆਣਾ ਜੀ ਵਰਗੇ ਗੁਰੂ ਕੇ ਸਿੱਖ, ਜਿਨ੍ਹਾਂ ਤੋਂ ਸਿੱਖਿਆ ਮਿਲਦੀ ਹੈ,
ਵੀ ਸਾਡੇ ਹੁੰਦਿਆਂ ਕਿਉਂ ਕੋਈ ਗੁਰੂ ਦੀ ਬੇਅਦਬੀ ਕਰੇ ਜੀ, ਸਾਡੇ ਜਿਉਂਦੇ ਰਹਿਣ ਦਾ ਕੀ ਫਾਇਦਾ ਹੈਗਾ। ਹਾਂਜੀ ਸੱਚੇ ਪਾਤਸ਼ਾਹ ਕਿਰਪਾ ਕਰਨ, ਪ੍ਰੇਮ ਨਾਲ ਗੱਜ ਗੱਜ ਕੇ ਆਖੋ ਜੀ ਵਾਹਿਗੁਰੂ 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 ਹੋਈਆਂ ਪੁੱਲਾਂ ਚੁੱਕਾਂ ਦੀ ਖੇਮਾਂ ਜੀ। ਬਸ ਇਹ ਹੈ ਗੁਰੂ ਸਾਹਿਬ ਸਾਡੇ ਅੰਦਰ ਦੇ ਫੁਰਨਿਆਂ ਨੂੰ ਜਾਣਦੇ ਨੇ ਜੀ, ਸਾਡੇ ਅੰਦਰ ਕਿਹੜੇ ਕਿਹੜੇ ਖਿਆਲਾਤ ਚੱਲਦੇ। ਵੇਖੋ ਅਬਦੁਲ ਖਾਨ ਕਿੱਥੇ ਬੈਠਾ ਸੋਚਣ ਦਿਆ ਸੀ ਵੀ ਆਪਾਂ ਜੰਗ ਜਿੱਤ ਗਏ ਹਾਂ, ਉੱਥੋਂ ਹੀ ਤੀਰ ਘੱਲ ਕੇ ਗੁਰੂ ਸਾਹਿਬ ਨੇ ਦੱਸਤਾ ਵੀ ਅਜੇ ਜੰਗ ਨਹੀਂ ਜਿੱਤੇ ਤੁਸੀਂ ਜੀ। ਹੈਂ ਵੇਖੋ ਉਹਨੇ ਮੂੰਹੋਂ ਬੋਲ ਕੇ ਥੋੜ੍ਹੀ ਕਿਸੇ ਨੂੰ ਆਖਿਆ, ਉਹ ਤਾਂ ਸੋਚਣ ਦਿਆ ਜੀ ਅਜੇ, ਅਤੇ ਗੁਰੂ ਸਾਹਿਬ ਉੱਥੋਂ ਹੀ ਦੱਸ ਰਹੇ ਜੀ ਉਹਨੂੰ, ਤੀਰ ਦੀ ਜ਼ਬਾਨ ਨਾਲ ਦੱਸਿਆ ਜੀ। ਹਾਂਜੀ ਇਹਦਾ ਭਾਵ ਇਹ ਹੈ ਆਪਾਂ ਜੋ ਜੋ ਸੋਚਦੇ ਗੁਰੂ ਜੀ ਨੂੰ ਪਤਾ ਲੱਗ ਰਿਹਾ ਹੈ ਜੀ। ਹਾਂਜੀ ਅਤੇ ਭੈ ਵਿੱਚ ਰਹਿਣਾ ਸੱਚੇ ਪਾਤਸ਼ਾਹ, ਮਾੜਾ ਫੁਰਨਾ ਅੰਦਰ ਨਾ ਆਵੇ, ਐਸੀ ਕਿਰਪਾ ਕਰਿਓ, ਦਇਆ ਕਰਿਓ, ਮਿਹਰ ਕਰਿਓ। ਭੁੱਲਾਂ ਚੁੱਕਾਂ ਦੀ ਖੀਮਾ ਜੀ, ਅਗਲੇਰਾ ਪ੍ਰਸੰਗ ਫਿਰ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ ਜੀ। ਦੋਵੇਂ ਹੱਥ ਜੋੜ ਕੇ ਨੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।